जो शानदार सेवावान तक दी है
Πώς το απολαύσεις. Θα πάω στα Ρία και πατάω στην πόλη για να βρω τα άτομα που να μην κάνανε προσπαθήκα να είχε κατεμονία. Τι ωραία που κρατήσα από η Μαρία, πάνω από τα Ιμανέμια, έχω ήδη γιατί είμαι όπως πατήσα εδώ, μόνος από η Ιουνία. Μάτα είχε στην πόλη, ρε. Το κρίκο, ρε. Είναι πολύ πολύ γιατί με αυτοί οι σοκάλιο, πολύ πολύ माता जी को इन शब्दों में बोल के कर ले परिवार का नतीजा बतावा कर ले इन अगर दुख ने श्री कोई आकर हुए दरअसल सरकार जब वीडियो पे करो अब कर तार देर साल बीजी ने श्री को भी अंत माता सोच कठे हो ये सोचिए दुनिया ने ऐसा तो पवित्र रिश्ते का नाम है मां गुरुओं पीरों को जन्म देके मां ने समाज सिर्जा जरों किथे परख की गल होनी है तो मर्द को यही कह के मंगाया जाता देखी पीते दुख नहीं ला माता रसीम कौर जी दी अंतम अरदास के जुड़ी गुरु साहब सिंह जी फतेह प्रणाम करनी वाहेगुरु जी का खालसा वाहेगुरु जी की फतेह जो भी इंसान इस संसार के विच आया उसने एक नेक्स्ट जाना है जो भी इंसान इस संसार के विच चले जाता है उसे जान तो बाहर असी उस इंसान के जीवन का लेखा जोखा करते हैं उस इंसान के जीवन की प्रचोग करते हैं अंत स्थिति बहने वालों अपने परिवार अपनी पार्टी वालों माता रसीम कौर जी श्रद्धा के फुल भेंट करना नाल दी नाल परिवार वालों सारे कले कले कदम चले हुए थोड़े परिवार वालों सारे का बहुत ही धन्यवाद कि खास तौर पर एक बार सारे ने अपना बेटी अरदास की है परिवार में पिछले पढ़ा मन का दिते परमात्मा मन बख्शे उसे परमात्मा इस परिवार को अपनी कृपा बख्शे ये परिवार इसी तरीके अपनी मह कर उस इलाके के समाज के प्रतियोगिता रहे इन्हें शक्कर वाहिगुरु श्री वाहिगुरु जी अपना फर्ज निभाइए इना हो बाद सू पछता पै जाए क्योंकि जो इस संसार में चले जाना आपको अजिहा चीज लिखे आहा हुक्म कमा के कले आवे नानका सदे उठी जाए अपनी बाणी के अनुसार सारिया ने प्यारे संसार को चले जाना है सतगुरु महाराज जी ने जो मौत का बुलावा आ गया जो मौत आ गई जो वाहिगुरु का परमेश्वर का हुक्म आ गया फिर संसार से असि एक सैकंड भी नहीं रह सकते भगत कबीर जी आखते ने कहते प्यारियो ये सानू मनुखा नहीं मिली है दोबारा नहीं मिलनी इन सबला बना लिए कबीर मानस जन्म दुलंब है कोई ना बार है बार ज्यो मन फल पाके कोई है बहुत ना लागे डार ये दोबारा सानू नहीं मिलनी नहीं प्यारियो ये देवी नू ज्योंदिया जी मुक्त हो जाइए बड़िया तो बाद कोई मुक्त नहीं होया वाहिगुरु नू अपने माता पिता बना के इन्हां दे बच्चे बन जाइए
ਸਤਿਗੁਰੂ ਜੀ ਸਾਡੇ ਦੀ ਕਿਰਪਾ ਕਰ ਦੇਣਗੇ। ਨਹੀਂ ਤਾਂ ਪਿਆਰੇ ਜੋ ਹੁਕਮ ਜੀ ਉਸ ਤੋਂ ਮਿਣਸ ਹੈ ਪਰ ਉਹ ਆ ਜੀ ਹੈ ਕਾਲ ਜੋ ਸ੍ਰੀ ਜੀ ਸੰਸਾਰ ਤੇ ਪੈਦਾ ਹੋਈ ਹੈ ਉਸ ਸੰਸਾਰ ਤੋਂ ਚਲਿਆ ਜਾਣਾ ਪਿਆ ਆਪੋ ਆਪਣੀ ਬਾਣੀ ਦੇ ਨਾਲ ਪਿਆਰੇ ਸੰਸਾਰ ਤੋਂ ਹਟ ਜਾ ਰਹੇ ਹੈ। ਬਾਣੀ ਸਤਿਗੁਰੂ ਮਹਾਰਾਜ ਜੀ ਕਹਿੰਦੇ ਕੋਈ ਨਾ ਬੰਦਾ ਜੀ ਆਪੋ ਆਪਣੀ ਬਾਣੀ ਦੇ ਨਾਲ ਕੋਈ ਇੱਥੇ ਰੁਕ ਨਹੀਂ ਸਕਦਾ। ਭਗਤ ਕਬੀਰ ਜੀ ਕਹਿੰਦੇ ਜੇ ਕੋਈ ਆਖੇ ਨਾ ਬੈਠ ਡਾਕਟਰ ਕਿ ਮੈਂ ਮਰਨਾ ਨਹੀਂ ਪਰ ਭਗਤ ਕਬੀਰ ਜੀ ਕਹਿੰਦੇ ਕਬੀਰ ਬੈਠ ਸਾਰਿਆਂ ਨੇ ਆਪਾਂ ਬਾਣੀ ਸੁਣਨੀ
ਤਾਂ ਹੀ ਅਸੀਂ ਇਕੱਠੇ ਹੁੰਦੇ ਕਿ ਬਾਣੀ ਸੁਣਨੀ, ਫਿਰ ਗੁਰੂ ਅੱਗੇ ਅਰਦਾਸ ਕਰਨੀ। ਸੱਚੇ ਪਾਤਸ਼ਾਹ ਜਿਹੜੀ ਜੀਵਾਤਮਾ ਆਈ ਸੀ ਉਸ ਸੰਸਾਰ ਵਿੱਚ ਵਿਚਰ ਕੇ ਇਹਨੇ ਸਵਾਦ ਮੋਸੇ ਪੂਰੇ ਕਰਕੇ ਆਪਣੇ ਚਰਨਾਂ ਜਾਪਰਾ ਦੀ ਹੈ। ਅਤੇ ਕੋਈ ਵੀ ਇਨਸਾਨ ਆਉਂਦਾ ਹੈ ਅਤੇ ਪਰਮਾਤਮਾ ਉਹਦੀ ਡਿਊਟੀ ਲਾ ਕੇ ਭੇਜਦਾ ਹੈ, ਉਹ ਆਪਣੇ ਕਾਰਜ ਪੂਰੇ ਕਰਦਿਆਂ ਹੋਇਆਂ ਸੰਸਾਰ 'ਚ ਵਿਚਰਦਿਆਂ ਹੋਇਆਂ ਕੋਈ ਮੂਰਤਾਈ ਇਨਸਾਨ ਤੋਂ ਵਿਅੰਤ ਭੁੱਲਾਂ ਹੋ ਜਾਂਦੀਆਂ ਕਿ ਭੁੱਲਣ ਅੰਦਰ ਸਭ ਕੁਛ ਭੁੱਲ ਗੁਰੂ ਕਰਤਾ। ਇੱਕ ਪਰਮਾਤਮਾ ਹੈ ਜਿਹੜਾ ਭੁੱਲਦਾ ਨਹੀਂ। ਅਸੀਂ ਖਿਰ ਖਿਰ ਭੁੱਲਣਹਾਰ ਬਖਣਹਾਰ ਬਖਲ ਹੈ ਨਾਨਕ ਉਪਾਦ ਦਾ ਹਮਾਂ ਬਾਧੀ ਸਤਿਗੁਰ ਤੇ ਤੋਂ ਬਖਸ਼ ਹਾਰ ਕਿ ਅਸੀਂ ਖਿਰ ਖਿਰ ਭੁੱਲਦੇ ਹਾਂ। ਸੁੱਧ ਅਪਰਾਧ ਕਰਤ ਹੈ ਜੇਤੇ ਜਨਨੀ ਕੀਤਨ ਤਾਕਤ ਦੇਤੇ ਰਵੱਈਆ ਮੁਬਾਰਕ ਤੇਰਾ ਕਾਹੇ ਨਾ ਖੰਡ ਸਿਖਾਓ ਗੁਰ ਮੇਰਾ ਕਿ ਵਾਹਿਗੁਰੂ ਤੂੰ ਇੱਕ ਵੀ ਔਗਣ ਨਹੀਂ ਜਤਾਰਦਾ, ਔਗਣ ਤੋਂ ਨਾ ਜਤਾਰਦਾ ਗੱਲ ਸੇਤੀ ਲਾਇਕ ਮੂੰਹ ਮੰਗਾ ਸੋਈ ਦੇਵ ਦਾ ਹਰ ਪਿਤਾ ਸੁਣਦਾ ਹੈ ਕਿ ਸਾਡਾ ਤਾਂ ਪਿਤਾ ਹੀ ਏਡਾ ਮਹਾਨ ਹੈ ਕਿ ਔਗਣ ਤੇ ਜਤਾਰਦਾ ਹੈ ਨਹੀਂ, ਉਹ ਗੱਲ ਨਾ ਲਾ ਲੈਂਦਾ। ਇੱਕ ਤਾਂ ਮਾਂ ਦੀ ਜਿਹੜੀ ਉਹ ਆਪਣੇ ਪੁੱਤਰ ਨੂੰ ਜਿੰਨਾ ਮਰਜ਼ੀ ਕੋਈ ਲਿਬੜਿਆ ਹੋਵੇ, ਜਿੰਨਾ ਮਰਜ਼ੀ ਔਗਣ ਕਰਕੇ ਆਇਆ ਹੋਵੇ, ਤੇ ਉਹਨੂੰ ਭੁੱਲਦੀ ਵੀ ਹੈ ਤੇ ਫਿਰ ਗੱਲ ਦੇ ਨਾ ਲਾ ਲੈਂਦੀ, ਸਾਰੇ ਔਗਣ ਉਹਦੀ ਭੁੱਲ ਜਾਂਦੀ ਵੀ ਇਹਨੇ ਔਗਣ ਕੀਤਾ ਹੀ ਕਿ ਸਾਡਾ ਪਿਤਾ ਧੰਨ ਗੁਰੂ ਗ੍ਰੰਥ ਸਾਹਿਬਾਨ ਹੈ। ਇਹ ਸਾਨੂੰ ਸਾਰਿਆਂ ਨੂੰ ਆਪਣੇ ਗੱਲ ਲਾਉਂਦੇ ਨੇ, ਆਪ ਸਤਿਗੁਰੂ ਪਾਤਸ਼ਾਹ ਬਾਣੀ ਦੁਆਰਾ ਸਾਨੂੰ ਸਾਰਿਆਂ ਨੂੰ ਉਪਦੇਸ਼ ਕਰਦੇ ਨੇ ਕਿ ਪ੍ਰਾਣੀ ਤੂੰ ਆਇਆ ਲਾਹਾ ਲੈਣ। ਹੁਣ ਲਾਹਾ ਕਾਹਦਾ ਲੈਣਾ? ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਪਕੜੇ, ਜਿਹੜੇ ਕੰਮਾਂ 'ਚ ਲੱਗ ਗਿਆ ਸਭ ਮੁਕਦੀ ਚੱਲੀ ਰਹਿਣ। ਕਿ ਇਹ ਰਹਿਣ ਜਿਹੜੀ ਹੈ, ਆਹ ਜਿਹੜੀ ਜ਼ਿੰਦਗੀ ਦੀ ਰਹਿਣ, ਸਵਾਸਾਂ ਰੂਪੀ ਰਹਿਣ, ਇਹ ਮੁਕਦੀ ਜਾ ਰਹੀ ਹੈ। ਅਤੇ ਤੂੰ ਆਇਆ ਤਾਂ ਲਾਹ ਲੈਣ ਵਾਸਤੇ ਵੀ ਬਦੇ ਬਹਿਦੇ ਕੀਤੇ ਪਰਮਾਤਮਾ ਦੇ ਨਾਲ, ਪਰ ਇੱਥੇ ਆ ਕੇ ਇਨਸਾਨ ਭੁੱਲ ਗਿਆ, ਪਹਿਲੇ ਪਿਆਰ ਲੱਗਾ ਤਾਂ ਦੂਜੇ ਮਾਏ ਬਾਪ ਕੀ ਸ਼ੁੱਧ ਵਿਵਸਥਾ ਜੁੜ ਗਿਆ, ਸੰਸਾਰ ਨਾਲ ਜੁੜ ਗਿਆ, ਧੰਦਿਆਂ ਨਾਲ ਜੁੜ ਗਿਆ ਅਤੇ ਰੱਬ ਕੋਲੋਂ ਪਿੱਛੜ ਗਿਆ। ਜਦੋਂ ਪਿਛੜਿਆ, ਜਦੋਂ ਮੌਤ ਆਉਂਦੀ ਫਿਰ ਯਾਦ ਆਉਂਦੀ ਹੈ, ਆਓ ਨਾਲ ਨਾਲ ਕੋਈ ਵਿਚਾਰਾਂ ਵੀ ਕਰਾਂਗੇ, ਉਹ ਸ਼ਬਦ ਨਾਲ ਜੁੜੀਏ। ਸਤਿਗੁਰੂ ਜੀ ਸਾਨੂੰ ਸਾਰਿਆਂ ਨੂੰ ਸੇਧ ਦਿੰਦੇ ਨੇ, ਸਾਰਿਆਂ ਨੂੰ ਸਮਝਾਉਂਦੇ ਨੇ, ਜੋ ਵਰਨਾਂ ਨੂੰ ਉਪਦੇਸ਼ ਦਿੰਦੇ ਨੇ ਸਤਿਗੁਰੂ ਸਾਰੇ ਵਰਨਾਂ ਦੇ ਲੋਕਾਂ ਨੂੰ ਕਹਿੰਦੇ ਭਾਈ ਇਹ ਜੀਵਨ ਜਿਹੜਾ ਹੈ ਸਵਾਰਨ ਵਾਸਤੇ ਮਿਲਿਆ। ਇਹ ਸਵਾਰਨਾ ਕਿਵੇਂ ਹੈ? ਇਹ ਪਰਮਾਤਮਾ ਦੀ ਬੰਦਗੀ ਕਰਕੇ ਇਹ ਸਵਾਰਿਆ ਜਾਣਾ, ਤਾਂ ਹੀ ਇਹ ਸੁਧਰਦਾ। ਜਿਵੇਂ ਭਾਂਡਾ ਮੈਲਾ ਹੋ ਜਾਂਦਾ ਹੈ, ਅਤੇ ਜਦੋਂ ਮੈਲਾ ਹੋ ਜਾਂਦਾ ਉਹਨੂੰ ਕਿੱਥੇ ਰੱਖਦੇ ਹਾਂ? ਜਿੱਥੇ ਉਹਨੂੰ ਮਾਂਜਿਆ ਜਾਣਾ, ਇਹ ਮਾਂਜਿਆ ਜਾਣਾ ਜਿੱਥੇ ਮਾਂਜਣ ਵਾਲੀ ਥਾਂ ਫਿਰ ਉੱਥੇ ਲਿਜਾ ਕੇ ਰੱਖਿਆ ਜਾਂਦਾ ਕਿ ਇੱਥੇ ਮਾਂਜਿਆ ਜਾਣਾ। ਉੱਥੇ ਉਹ ਭਾਂਡਾ ਮਾਂਜਿਆ ਜਾਂਦਾ ਹੈ, ਉਹ ਸੁਚੱਜਾ ਹੋ ਜਾਂਦਾ ਹੈ, ਉਹਦੀ ਮੈਲ ਲੱਗ ਜਾਂਦੀ ਹੈ, ਫਿਰ ਉਹ ਸਾਰਿਆਂ ਭਾਂਡਿਆਂ ਵਿੱਚ ਜਾ ਕੇ ਸੋਭਲੀਕ ਹੋ ਜਾਂਦਾ ਹੈ, ਕਿਉਂਕਿ ਸਾਫ਼ ਸੁਥਰਾ ਹੋ ਗਿਆ। ਅਤੇ ਜਦੋਂ ਮੈਲਾ ਕਚਿਹਰਾ ਹੋਵੇ, ਇੱਕ ਪਾਸੇ ਪਿਆ ਰਹਿੰਦਾ ਹੈ, ਉਹਦੇ ਵਿੱਚ ਕਾਂ ਕਈ ਤਰ੍ਹਾਂ ਦੇ ਪੂਗਾ ਮਾਰਦੇ ਨੇ। ਇਸ ਕਰਕੇ ਸਤਿਗੁਰ ਕਹਿੰਦੇ ਭਾਈ ਤੂੰ ਮੈਲਾ ਨਹੀਂ ਹੋਣਾ, ਕਿਉਂਕਿ ਤੂੰ ਪੂਜਲ ਬਣਨਾ, ਨਿਰਮਲ ਬਣਨਾ। ਅਤੇ ਉਹ ਕਿਵੇਂ ਬਣਿਆ ਜਾਂਦਾ? ਸਤਿਗੁਰ ਕਹਿੰਦੇ ਹਿਰਦੇ ਨਾਮ ਦੇ ਨਿਰਮਲ ਕੀਏ ਨਾਨਕ ਰੰਗ ਰਸਾਲਾ ਜੀਓ। ਹਿਰਦੇ ਦੇ ਵਿੱਚ ਸਤਿਗੁਰ ਨਾਮ ਦੇ ਦਿੰਦੇ ਨੇ, ਜਿਹੜਾ ਗੁਰੂ ਕੋਲ ਆ ਕੇ ਬੇਨਤੀ ਪ੍ਰਾਰਥਨਾ ਯੋਗ ਦੀ ਕਰਦਾ ਹੈ, ਸਤਿਗੁਰ ਕਿਰਪਾ ਕਰਦੇ ਨੇ। ਆਇਆ ਲਾ ਰਹੇ ਕਾਨੀ।
हर बैल बराने हुई है हरे नाम को बिना
ਕਰਕੇ ਸਤਿਗੁਰ ਦੇ ਭਜੋ ਗੋਬਿੰਦ ਫੂਲ ਵੱਧ ਜਾਓ ਮਾਨਸ ਧਰਮ ਦਾ ਇਹੀ ਲਾਓ ਆਪਣਾ ਭਜਸ ਕਰ ਭਾਈ ਇਹਦੇ ਮਨ ਦਾ ਕੋ ਬਦਲੀ ਕੀਤੀ ਆ ਮੁਖਾ ਜੀ ਦੇ ਅੰਦਰ ਫਿਰ ਕਦੋਂ ਕਰੇਗਾ ਆਪਣਾ ਭਜਸ ਭਜਸ ਦਾ ਭਾਈ ਆਵੇ ਅੰਤ ਨਾ ਭਲਿਆ ਜਾਈ ਅੰਤ ਸਮੇਂ ਫਿਰ ਭਲਿਆ ਨਹੀਂ ਜਾਣਾ ਫਿਰ ਬਦਲੀ ਨਹੀਂ ਆਉਣੀ ਸਤਿਗੁਰ ਕਹਿੰਦੇ ਮੈਨੂੰ ਡਾਕੂ ਸਤਿਗੁਰ ਰਸ ਪਰਤ ਨਹੀਂ ਕਿਹਾ ਨਾ ਮਾਨਾ ਅਰਦਾਸ ਕਰਾਂਗੇ ਅਸੀਂ ਤੈਨੂੰ
ਆਪਾਂ ਤਾਂ ਬੇਨਤੀ ਕਰਾਂਗੇ ਸਤਿਗੁਰ ਚੋਲਾ ਆਪੇ ਇੱਥੇ ਲੈਣ ਆਉਣਗੇ। ਮਾਂ ਭੋਲੀਏ ਖਤਰ ਦਾ ਚੋਲਾ ਸਤਿਗੁਰ ਅੰਮ੍ਰਿਤਸਰ ਤੋਂ ਇੱਥੇ ਲੈਣ ਆਉਣਗੇ। ਮਾਂ ਇਹ ਹੋ ਸਕਦਾ ਤੇ ਭਾਵਨਾ ਵਾਲੀ ਮਾਂ ਕਹਿਣਗੇ ਪੁੱਤਰ ਮੈਨੂੰ ਭਾਵਨਾ ਮੇਰਾ ਗੁਰੂ ਸਮਰੱਥ ਗੁਰੂ ਨੂੰ ਸਿਰ ਹੱਥ ਰੱਖਿਓ ਕਿ ਐਡਾ ਸਮਰੱਥ ਗੁਰੂ ਹੈ ਕਿ ਮੇਰੀ ਉਹ ਬੇਨਤੀ ਪ੍ਰਵਾਨ ਕਰਕੇ ਜ਼ਰੂਰ ਚੋਲਾ ਲੈਣ ਵਾਸਤੇ ਆਉਣਗੇ। ਅੱਛਾ ਮਾਂ ਇਹ ਤੇਰੀ ਭਾਵਨਾ ਹੈ ਤੇ ਠੀਕ ਹੈ ਫਿਰ ਚੋਲਾ ਤਿਆਰ ਕਰਕੇ ਤੂੰ ਰੱਖ ਦੇ ਜਦੋਂ ਸਤਿਗੁਰ ਪਾਤਸ਼ਾਹ ਨੇ ਕਿਰਪਾ ਕੀਤੀ ਜ਼ਰੂਰ ਫਿਰ ਤੇਰੀ ਭਾਵਨਾ ਨੂੰ ਭਾਗ ਲਾਉਣਗੇ। ਹੁਣ ਮਾਤਾ ਨੇ ਚੋਲਾ ਤਿਆਰ ਕੀਤਾ ਚੋਲਾ ਤਿਆਰ ਕਰਕੇ ਤਨੀਆਂ ਲਾਈਆਂ ਤਨੀਆਂ ਲਾ ਕੇ ਕੀੜੇ ਤੇ ਸਲਾਹ ਦਿੱਤਾ ਤੇ ਅਰਦਾਸ ਕੀਤੀ ਦਾਸ ਤੇਰੇ ਦੀ ਬੇਨਤੀ ਫਿਰ ਕਰ ਪ੍ਰਕਾਸ਼ ਸੇਵਕ ਦੀ ਅਰਦਾਸ ਪਿਆਰੇ ਜਪੀਆ ਸਭ ਜਗਤ ਤੁਮਾਰੇ ਤੂੰ ਬੇਅੰਤ ਤੋਂ ਮਿਲਣਾ ਜਾਣਾ ਗੁਰ ਪ੍ਰਸਾਦ ਤੋਂ ਸ਼ਬਦ ਜਾਣਾ ਕਹਿੰਦੇ ਅਰਦਾਸ ਕਰ ਰਹੀ ਮਾਤਾ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਕਹਿੰਦੇ ਚੱਲੇ ਨੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਲਾਹੌਰ ਵਾਲੇ ਪਾਸੇ ਹੋ ਗਏ ਉਦੋਂ ਇਹ ਰਸਤੇ ਨਹੀਂ ਹੁੰਦੇ ਸੀ ਇਸ ਪਾਸੇ ਦੀ ਤੇ ਕਹਿੰਦੇ ਸਤਿਗੁਰ ਫਿਰ ਪਹੁੰਚੇ ਸ੍ਰੀ ਨਗਰ ਸਿੱਖੀ ਦਾ ਪ੍ਰਚਾਰ ਕਰਨ ਸਤਿਗੁਰਾਂ ਨੇ ਜਿਹਨਾਂ ਨੂੰ ਪੜ੍ਹਾਇਆ ਲਿਖਾਇਆ ਚੰਗੇ ਘਰਾਂ ਚ ਵਿਆਹਿਆ ਤੇ ਮਾਤਾ ਦਾ ਤੇ ਪਿਤਾ ਦਾ ਦੋਨਾਂ ਦਾ ਸਭ ਤੋਂ ਕਹਿੰਦੇ ਦੋ ਮਿਲ ਕਾਰਜ ਉਪਜੈ ਰਾਮ ਨਾਮ ਸੰਯੋਗ ਕਹਿੰਦੇ ਦੋ ਪਹੀਏ ਨੇ ਇਹ ਮਿਲ ਕੇ ਚੱਲਣ ਤੇ ਫਿਰ ਇਹ ਕਿਹੜੇ ਕਾਰੋਬਾਰ ਨੇ ਧੰਦੇ ਨੇ ਫਿਰ ਵੱਧਦੇ ਜਿੱਥੇ ਲਿਆ ਤੇ ਕਿਵਾਂ ਉੱਥੇ ਪਿਆਰਿਓ ਉਸ ਘਰ ਦੇ ਵਿੱਚ ਕਦੇ ਪਹੁੰਚ ਨਹੀਂ ਆਉਂਦੀ ਇਸ ਕਰਕੇ ਪਿਆਰਿਓ ਮਾਤਾ ਨਸੀਬ ਕੌਰ ਆਪਣੇ ਪਰਿਵਾਰ ਦੇ ਵਿੱਚ ਰਹਿੰਦਿਆਂ ਹੋਇਆਂ ਬਹੁਤ ਵੱਡਾ ਪਰਿਵਾਰ ਜਿਨ੍ਹਾਂ ਨੇ ਗੁਰੂ ਦੀ ਸੇਵਾ ਤੇ ਸਿਮਰਨ ਪਦਵੀ ਕਰਦੇ ਪਰਿਵਾਰ ਨੇ ਗੁਰੂ ਨਾਲ ਜੁੜ ਕੇ ਇਹ ਆਪਣੇ ਸਵਾਸਾਂ ਦੀ ਪੂਰੀ ਮਾਤਾ ਪੂਰੀ ਕਰਕੇ ਸਤਿਗੁਰਾਂ ਦੇ ਚਰਨਾਂ ਜਾਪਦਾ ਜੀ ਜਾਂ ਸਾਰਿਆਂ ਨੇ ਕਰਕੇ ਅਰਦਾਸ ਕਰਨੀ ਹੈ ਸੱਚੇ ਪਾਤਸ਼ਾਹ ਮਾਤਾ ਨਸੀਬ ਕੌਰ ਨੂੰ ਆਪਣੇ ਚਰਨਾਂ ਤੇ ਨਵਾਜ਼ ਬਖਸ਼ੀ ਪਰਿਵਾਰ ਸਾਫ਼ ਸੁਥਰੀਆਂ ਮਿਲਕਰਾਂ ਦੋਸਤਾਂ ਸਾਰਿਆਂ ਭਾਣਾਂ ਦੋਸਤਾਂ ਬਾਬਾ ਸਿੰਘ ਜੀ ਸਤਿਗੁਰੂ ਜੀ ਦਿਓ ਸੱਜਣ ਸਿਸਤਰੀਆਂ ਜੋਗਾ ਸਾਹਿਬ ਸਮੇਲ ਆਓ ਇੱਕ ਦੋ ਮਿੰਟ ਦਾ ਸਤ ਪੜ੍ਹ ਕੇ ਅਨੰਦ ਸਿੰਘ ਦੇ ਪਾਠ ਅਰਦਾਸ ਹੁਕਮਨਾਮੇ ਸਤਿਗੁਰਾਂ ਦੇ ਹੁਕਮਨਾਮੇ ਤੋਂ ਬਾਅਦ ਜੋ ਵੀ ਪ੍ਰੋਗਰਾਮ ਪਰਿਵਾਰ ਵੱਲੋਂ ਹੋਏਗਾ ਉਹ ਸਤਿਗੁਰ ਅੱਗੇ ਰੱਖਿਆ ਜਾਏਗਾ ਜੀ। ਮਾਟੀ ਕੋ ਪੁੱਤਰ ਦਾ ਕੈਸੇ ਨਾਚਤ ਹੈ ਮਾਟੀ ਕੋ ਪੁੱਤਰ ਦਾ ਕੈਸੇ ਨਾਚਤ ਹੈ ਮਾਟੀ ਕੋ ਪੁੱਤਰ ਦਾ ਕੈਸੇ ਨਾਚਤ ਹੈ ਦੇਖ ਕੇ ਮਾਫੀ ਕੋ ਪੁੱਤਰਾ ਕੈਸੇ ਨਾਚਤ ਹੈ ਮਾਫੀ ਕੋ ਪੁੱਤਰਾ
I'm gonna make it.
ਤੇ ਦੁਨੀਆਂ ਦੇ ਲੋਕ ਜਿਹੜੇ ਵੇਖ ਰਹੇ ਸੀ ਕਿ ਵੀ ਉਹ ਕਿੱਡਾ ਸਿਆਣਾ ਪੁੱਤਰ ਹੈ, ਕਿੱਡਾ ਸਮਝਦਾਰ, ਆਪਣੇ ਪਿਤਾ ਨੂੰ ਵਧੇਰਿਆਂ ਦੇ ਚੁੱਕ ਕੇ ਲਿਜਾ ਰਿਹਾ ਹੈ ਅਤੇ ਲੈ ਕੇ ਕਿੱਥੇ ਜਾ ਰਿਹਾ ਸੀ, ਨਦੀ ਵਿੱਚ ਤਲਵਾਰ 'ਤੇ, ਅਤੇ ਮੈਨੂੰ ਨਦੀ ਵਿੱਚ ਲਿਆਵਾਂ ਇਹ ਮਰ ਜਾਏਗਾ। ਘਰ ਵਾਲੇ ਪਰਿਵਾਰ ਨੇ ਆਖਿਆ ਇਹ ਥੋੜ੍ਹਾ ਤੰਗ ਕਰਦਾ ਹੈ, ਇਹਨੂੰ ਖਾਂਸੀ ਲੱਗੀ ਹੋਈ ਹੈ, ਇਹਦੀ ਖਾਂਸੀ ਹਟਦੀ ਨਹੀਂ, ਨਾ ਸੌਂਦਾ ਨਾ ਸੌਣ ਦਿੰਦਾ, ਕਹਿੰਦੇ ਚੁੱਕ ਕੇ ਲਿਜਾ ਰਿਹਾ ਸੀ। ਪਿਤਾ ਜੀ ਦੀ ਹਾਲ ਇਹ ਹਵਾਲ ਹੋਏਗੀ ਤੇਰੇ, ਕਹਿੰਦੇ ਹਾਲਤ ਤੇਰੀ ਵੀ ਇਹ ਹੋਣੀ ਹੈ। ਕਿਉਂ ਨਾ ਪਿਆਰੇ ਬਾਬਾ ਯਾਦ ਰੱਖੀਏ ਬਜ਼ੁਰਗਾਂ ਨੂੰ, ਬਜ਼ੁਰਗ ਸਾਡੀ ਅਸੀਸ ਹੈ, ਪਿਤਾ ਮਾਤਾ ਕੀ ਅਸੀਸ, ਮਾਤਾ ਸੀ ਦਿੰਦੇ ਹੈ ਪੁੱਤਰ ਨੂੰ ਕਿ ਪੁੱਤਰ ਤੂੰ ਸਦਾ ਹੀ ਜਿੱਤਦਾ ਰਵੇ, ਤੂੰ ਕਦੇ ਹਾਰੇ ਨਾ, ਪੁੱਤਰ ਦੇ ਸਿਰ ਤੇ ਹੱਥ ਰੱਖਦੀ ਹੈ। ਤੇ ਮੈਂ ਤਾਂ ਇੱਥੋਂ ਦਾ ਵੀ ਦੇਖਿਆ ਕਿ ਜਦੋਂ ਪੁੱਤਰ ਕਿਤੋਂ ਆਉਂਦਾ ਹੈ, ਭਾਵੇਂ ਬੁੱਢਾ ਹੋ ਜਾਏ ਤੇ ਮਾਂ ਬੈਠੀ ਹੈ, ਮਾਂ ਨੂੰ ਦਿਸਦਾ ਨਹੀਂ, ਪਰ ਪੁੱਤਰ ਨੂੰ ਘੁੱਟ ਕੇ ਕਲੇਜੇ ਨਾਲ ਲਾ ਕੇ ਉਹਦੇ ਸਿਰ ਦੇ ਹੱਥ ਫੇਰਦੀ ਹੈ ਕਿ ਇਹ ਮੇਰਾ ਪੁੱਤਰ ਹੈ, ਪੁੱਤਰ ਤੂੰ ਆ ਗਿਆ। ਐਨੇ ਕਹਿਣ ਦੇ ਨਾਲ ਸਾਰੇ ਲੋਕ ਮਾਤਾ ਦੇ ਚਲੇ ਜਾਂਦੇ ਨੇ ਤੇ ਪੁੱਤਰ ਨੂੰ ਵੀ ਸ਼ਾਂਤੀ ਮਿਲਦੀ ਹੈ। ਜਦੋਂ ਪੁੱਤਰ ਜੀ ਪਰਿਵਾਰ ਬੱਚਿਆਂ ਸਾਰਿਆਂ ਨੂੰ ਸਤਿਗੁਰੂ ਖਾਨਾ ਮੰਦਾ ਬਾਬਾ ਸਿੰਘ ਸਤਿਗੁਰੂ ਦੀ ਦਇਆ ਕਰਨ ਕਰਵਾਲੇ ਸਿੱਧਾਂ ਦੇ ਦੁਰਦੇ ਰਾਜ ਤਰੱਕੀ ਬਾਣੀ ਅਤੇ ਸਿੱਖੀ ਲਾਭ ਜ਼ਰੂਰ ਅਸੀਂ ਬੜੀਆਂ ਮੰਗਾਂ ਰੱਖਦੇ ਹਾਂ। ਸਤਿਗੁਰੂ ਸਾਨੂੰ ਆਹ ਵੀ ਚਾਹੀਦਾ ਦੇ ਦਿੰਦੇ, ਸਤਿਗੁਰੂ ਸਾਨੂੰ ਆਹ ਵੀ ਚਾਹੀਦਾ ਸਤਿਗੁਰੂ ਦੇ ਜਾਂਦੇ ਨੇ। ਜਿਵੇਂ ਛੋਟੇ ਪੁੱਤਰ ਨੂੰ ਪਿਤਾ ਜੋ ਵੀ ਮੰਗਦਾ ਹੈ ਉਹ ਦੇ ਜਾਂਦਾ ਹੈ, ਅਤੇ ਸਤਿਗੁਰੂ ਵੀ ਸਾਨੂੰ ਦੇ ਜਾਂਦਾ, ਕਿਉਂਕਿ ਔਗੁਣ ਉਹ ਨਾ ਦਰਦਾ ਦਰਸੇ ਦੀ ਲਾਏ ਉਹ ਮੰਗਾ ਸੋਈ ਦੇਵਦਾ, ਉਹ ਜੋ ਮੰਗਦਾ ਉਹ ਦੇ ਜਾਂਦਾ। ਅਤੇ ਅਸੀਂ ਇੱਕ ਸਿੱਖੀ ਦੀ ਦਾਤ ਨਹੀਂ ਮੰਗਦੇ ਗੁਰੂ ਗੋਬਿੰਦ ਸੱਚੇ ਪਾਤਸ਼ਾਹ, ਸਾਨੂੰ ਸਿੱਖੀ ਦੇ, ਸਾਡੇ ਘਰ ਵਿੱਚ ਸਿੱਖੀ ਆਵੇ, ਸਾਨੂੰ ਸਿੱਖੀ ਦੇ। ਇਹ ਵੀ ਅਰਦਾਸ ਦੇ ਵਿੱਚ ਆਪਣੀ ਬੇਨਤੀ ਵਿੱਚ ਅਸੀਂ ਇੱਕ ਲਫ਼ਜ਼ ਬਣਾ ਲਈਏ, ਇਹਨੂੰ ਫਰਜ਼ ਨੂੰ ਨਿਭਾਈਏ ਕਿ ਸੱਚੇ ਪਾਤਸ਼ਾਹ ਸਿੱਖੀ ਦੇ, ਸਾਨੂੰ ਸਿੱਖੀ ਦੀ ਦਾਤ ਦੇ, ਇਹ ਆਪਾਂ ਸਾਰੇ ਬੇਨਤੀ ਕਰਿਆ ਕਰੀਏ। ਇਹਦੀਆਂ ਬੇਨਤੀਆਂ ਪ੍ਰਵਾਨ ਬਿਆਨ ਕੋਲਾਂ ਦੀ ਮਾਫ਼ੀ ਅਸੀਂ ਦੇਣੇ ਜੀ। ਸਤਿਗੁਰੂ ਜੀ ਕਿਰਪਾ ਕਰੋ, ਆਨੰਦਸਰ ਦੇ ਪਾਠ ਅਰਦਾਸ ਸਤਿਗੁਰਾਂ ਦੇ ਹੋਰ ਬਣਾਵੇ ਉਪਨਾਮ ਵਾਜੋ ਪ੍ਰੋਗਰਾਮ ਦੇ ਪਰਿਵਾਰ ਵੱਲੋਂ ਸੰਗਤ ਦੇ ਅੱਗੇ ਰੱਖੇ ਜਾਂਦੇ। ਰਾਮ ਕਲੀ ਮਹੱਲਾ ਤੀਜਾ, ਅਨੰਦ ਕੋ ਸਤਿਗੁਰ ਸਾ, ਅਨੰਦ ਪਿਆ ਮੇਰੇ ਮਾਏ ਸਤਿਗੁਰ ਮੈਂ ਪਾਇਆ, ਸਤਿਗੁਰ ਮਾਇਆ ਰਾਗ ਰਤਨ ਪਰਵਾਰ ਪਰਿਆ ਸ਼ਬਦ ਗਾਵੜਿਆ ਗਿਆ, ਸੁਤਾ ਕਾ ਵਾਰੇ ਕੇ ਰਾਮ ਜਨੀ ਵਾਸਾ, ਸਤਿਗੁਰੂ ਮੈਂ ਪਾਇਆ ਮਨ ਮੇਰਿਆ ਸਦਾ ਵਰਗਾ, ਰਾਮ ਰਹੁ ਮਨ ਮੇਰੇ ਤੂਪ ਸਭ ਸਾਰਾ, ਤੇਰਾ ਮਨ ਸਭ ਸਵਾਰਨਾ, ਸਤਾਰਨਾ ਸਤਰਾ ਸੁਆਮੀ ਸੁਖਮ ਰੋਗ ਸਾਰੇ, ਮੈਂ ਨਾਮ ਮਨ ਮੇਰੇ ਸਦਾ ਵਰਗਾ, ਸਾਡੇ ਸਾਹਿਬਾ ਕਿਆ ਨਹੀਂ ਕਰਦੇ, ਸਦਾ ਸਿਫਲਾ ਤੇਰੀ ਨਾਮ ਮਨ ਸਾਰੇ, ਨਾਮ ਕਿੰਨਾ ਮਨ ਮਸਿਆ ਵਾਜੇ ਸ਼ਬਦ ਨੇ, ਕਹਿ ਨਾਨਕ ਸੱਚੇ ਸਾਧ ਕਿਆ ਨਾਈ ਕਰਦੇ ਰਹਿ, ਸਾਡਾ ਨਾਮ ਮੇਰਾ ਆਧਾਰ, ਸਾਡਾ ਮੇਰਾ ਨਾਮ ਮੇਰਾ ਕਿਰਪਾ ਸਰਵਾਰੀਆ, ਸਭ ਸੁਣ ਮਨੇ ਵਸਿਆ ਜਿਸ ਤੇਜਾ ਸਭ ਜਾਣਿਆ, ਸਾਡਾ ਕੁਰਬਾਨ ਜੁੜਾ ਬਰਬੇ ਮੇਰਾ ਨਾਮ, ਕਹਿ ਨਾਨਕ ਸੁਣੋ ਸਤ ਸਬਦ ਹੋ ਪਿਆ, ਸਾਡਾ ਨਾਮ ਆਪਣੇ ਪਿਆਰਾ ਕਰੇ ਪਛਾਣ ਦਰਬਾਰ।
ਕਮੀ ਜਾਨੀ ਅਨੰਦਾਸ ਸਦਾ ਦੁਦਿਆ ਕੈਰ ਦਾਸ ਸਮਾਰੀ ਜਿਉ ਪਿੰਡ ਸਭ ਸਿਆ ਕਹੋ ਨਾਨਕ ਸਭ ਦੇ ਘਟਿਆ ਤਾਪ ਨਿਵਾਰਨ ਹਾਰਾ ਦੁਖ ਸੰਤਾਸ ਪ੍ਰਵਾਸ ਤਾ ਕੋ ਬਿਗਣ ਨਾ ਕੋ ਲਾਗੈ ਜਾ ਕੀ ਪ੍ਰਭਾ ਕੈ ਅਰਦਾਸ ਅਰਦਾਸ ਕੋ ਓਮਕਾਰ ਸ੍ਰੀ ਭਵਾਨੀ ਜੀ ਸਹਾਏ ਵਾਰ ਸ੍ਰੀ ਭਵਾਨੀ ਜੀ ਕੀ ਪਾਤਸ਼ਾਹੀ ਦਸਵੀ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ ਫਿਰ ਅੰਦਰ ਗੁਰੂ ਅਰਦਾਸ ਰਾਮਦਾਸ ਹੋਈ ਸਹਾਏ ਅਰਜਨ ਹਰਿ ਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਸਿੱਖੈ ਸਭ ਦੁਖ ਜਾਏ ਏਕ ਬਹਾਦਰ ਸਿਮਰੈ ਘਰ ਨੌ ਮਿੰਦਿਆ ਵੈ ਘਾਏ ਸਭ ਥਾਈ ਹੋਏ ਸਹਾਏ ਦਸਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਹਾਏ ਸਭ ਥਾਈ ਹੋਣਾ ਜੀ ਸਹਾਏ ਦਸਾਂ ਪਾਤਸ਼ਾਹਾਂ ਦੀ ਜਗਦੀ ਜੋਤ ਕਲਯੁਗ ਦੀ ਓਟ ਬਾਣੀ ਦੇ ਗੋਹਿਤ ਜਬਰ ਤਖ ਦੇ ਮਾਲਕ ਪ੍ਰਤਾਪ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰਕੇ ਖਾਲਸਾ ਜੀ ਬੋਲਣਾ ਜੀ ਸੱਚੇ ਪਾਤਸ਼ਾਹ ਜੀਓ ਇਸ ਵੇਲੇ ਕਰੋ ਕਿਰਪਾ
ਅਲਾਹੀ ਹੁਕਮਨਾਮੇ ਬਖਸ਼ ਕੇ ਸੰਗਤਾਂ ਨੂੰ ਨਿਹਾਲ ਕਰੋ। ਸੇਹੀ ਗੁਰੂ ਪਿਆਰੇ ਮੇਰ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤਾਵੇ, ਧੰਨ ਗੁਰੂ ਨਾਨਕ ਨਾਮ ਚੜ੍ਹਨੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਗਿਆ ਭਈਆ ਆਦ ਕੀ ਹਵੈ ਚਾਹਿਓ, ਸਭ ਸਿੱਖਾਂ ਕੋ ਹੁਕਮ ਹੈ ਗੁਰੂ ਮਾਨਿਆ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਕਰਾਂਗੀ। ਜੋ ਪ੍ਰਭ ਕੋ ਮਿਲ ਭੋਜ ਹੈ ਭੋਜ ਸਬਦ ਮੈਂ ਜਹਾਜ ਹੈ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਣ ਦੇ ਅਨੁਸਾਰ ਜੋ ਆਇਆ ਸੋ ਚੱਲ ਸੀ, ਸਭ ਕੋਈ ਆਈ ਵਾਲੀ ਆ। ਇਸੇ ਤਰ੍ਹਾਂ ਮਾਤਾ ਨਸੀਬ ਕੌਰ ਜੀ ਇਸ ਸੰਸਾਰ ਨੂੰ ਆਲੋਚਨਾ ਕਹਿੰਦੇ ਨੇ, ਕਿਉਂਕਿ ਜਿਹੜੀ ਮਾਂ ਆ ਇਹ ਕਦੇ ਵੀ ਕਿਸੇ ਦੇ ਨਾਲ ਹਮਦਰਦੀ ਨਹੀਂ ਕਰਦੀ, ਪਰ ਕੁਝ ਇਨਸਾਨ ਇਸ ਸੰਸਾਰ ਦੇ ਅੰਦਰ ਇੱਕ ਐਸੀਆਂ ਜਾਤਾਂ ਛੱਡ ਜਾਂਦੇ ਨੇ ਜੋ ਕਿ ਹਮੇਸ਼ਾ ਦੇ ਲਈ ਤਾਜ਼ਾ ਰਹਿੰਦੀਆਂ ਨੇ ਅਤੇ ਜ਼ਿੰਦਗੀ ਦੇ ਵਿੱਚ ਕਦੇ ਵੀ ਭਲਾਈਆਂ ਨਹੀਂ ਜਾ ਸਕਦੀਆਂ। ਮਾਤਾ ਨਸੀਬ ਕੌਰ ਜੀ ਵੀ ਉਹਨਾਂ ਵਿੱਚੋਂ ਇੱਕ ਮਿਹਨਤ ਕਸ਼ਟ ਆਦਮ ਸੀ, ਜਿਨ੍ਹਾਂ ਦਾ ਜਨਮ 1937 ਈਸਵੀ ਦੇ ਵਿੱਚ ਸਾਗਰ ਸਿੰਘ ਜੀ ਉੱਪਰ ਮਾਤਾ ਰਾਮ ਕੌਰ ਜੀ ਦੇ ਕੁੱਖੋਂ ਪਿੰਡ ਝਨੇਰ ਵਿੱਚ ਹੋਇਆ। 1962 ਈਸਵੀ ਦੇ ਵਿੱਚ ਸਾਹੂਕਾਰ ਅਜੈਬ ਸਿੰਘ ਜੀ ਦੇ ਨਾਲ ਉਹਨਾਂ ਦਾ ਵਿਆਹ ਹੋਇਆ, ਉਹ ਇਸ ਨਗਰ ਪੌੜੀ ਤਲਾਬ ਵਿਖੇ ਆ ਗਿਆ। ਉਸ ਤੋਂ ਬਾਅਦ ਜੋ ਇਹ ਤਰੱਕੀ ਇਸ ਪਰਿਵਾਰ ਨੇ ਕੀਤੀ ਉਹ ਅੱਜ ਕਿਸੇ ਦੇ ਵੀ ਅੱਖੋਂ ਪਰੋਖੇ ਨਹੀਂ ਹੈਗੀ ਅਤੇ ਇਸ ਪਰਿਵਾਰ ਨੇ ਮਾਤਾ ਜੀ ਦੇ ਆਉਣ ਤੋਂ ਬਾਅਦ ਬਹੁਤ ਜ਼ਿਆਦਾ ਜਿਹੜੀ ਤਰੱਕੀ ਆ ਇਸ ਸੰਸਾਰ 'ਚ, ਇਸ ਨਗਰ 'ਚ, ਇਸ ਇਲਾਕੇ 'ਚ ਕੀਤੀ ਆ। ਇਸੇ ਤਰ੍ਹਾਂ ਮਾਤਾ ਜੀ ਦੀ ਮਿਹਨਤ ਅਤੇ ਪਰਿਵਾਰ ਦੀ ਮਿਹਨਤ ਦੇ ਸਦਕਾ 1986 ਈਸਵੀ ਦੇ ਵਿੱਚ ਸਰਦਾਰ ਸਾਹੂਕਾਰ ਅਜੈਬ ਸਿੰਘ ਜੀ ਨੂੰ ਉਸ ਸਮੇਂ ਦੇ ਤਤਕਾਲੀ ਡਿਪਟੀ ਕਮਿਸ਼ਨਰ ਪੀ ਰਾਮ ਵੱਲੋਂ ਇੱਕ ਲੈਂਡ ਲਾਉਣ ਦਾ ਜਿਹੜਾ ਖਿਤਾਬ ਆ ਉਹ ਦਿੱਤਾ ਗਿਆ, ਜਿਹੜਾ ਕਿ ਅੱਜ ਤੱਕ ਇਸ ਪਰਿਵਾਰ ਦੇ ਨਾਮ 'ਤੇ ਆ। ਮੈਂ ਹੁਣ ਬੇਨਤੀ ਕਰਾਂਗਾ, ਕਿਉਂਕਿ ਸਾਡੇ ਕੋਲ ਬੁਲਾਰੇ ਨੇ ਜਿਹੜੇ ਉਹ ਵੱਡੀ ਗਿਣਤੀ ਵਿੱਚ ਆਏ ਨੇ, ਉਹ ਸੱਜਣ ਨੇ ਜਿਹੜੇ ਸਾਡੇ ਕੋਲ ਹਾਜ਼ਰੀ ਲਵਾ ਕੇ ਗਏ ਨੇ, ਜਿਨ੍ਹਾਂ ਵਿੱਚੋਂ ਸਜੀਤ ਸਿੰਘ ਜੀ ਧਵਾਨ MLA ਅਮਰਗੜ੍ਹ, ਅਮਰੀਕ ਸਿੰਘ ਜੀ ਸਮਰਾਲਾ MLA ਸਮਰਾਲਾ, ਜਸਵੰਤ ਸਿੰਘ ਜੀ ਗੱਜਣਵਾਲੇ ਦਾ ਆਗੂ ਲੋਕ ਇਨਸਾਫ ਪਾਰਟੀ, ਮਹਾਂਮੁਖ ਸਵਰਾਜ ਜੀ ਪ੍ਰਧਾਨ ਨਗਰ ਕੌਂਸਲ ਅਹਿਮਗੜ੍ਹ, ਜੈਪਾਲ ਸਿੰਘ ਜੀ ਮੰਡੀਆਂ SGPC ਮੈਂਬਰ, ਅਮਰੀਕ ਸਿੰਘ ਜੀ ਐਕਸ ਚੇਅਰਮੈਨ ਅਹਿਮਗੜ੍ਹ। ਹੁਣ ਮੈਂ ਬੇਨਤੀ ਕਰਾਂਗਾ ਰਵਿੰਦਰ ਪੁਰੀ ਜੀ ਜੋ ਸਾਬਕਾ ਪ੍ਰਧਾਨ ਨੇ ਨਗਰ ਕੌਂਸਲ ਅਹਿਮਗੜ੍ਹ ਦੇ ਅਤੇ ਸੀਨੀਅਰ ਪੱਤਰਕਾਰ ਜੀ ਨੇ ਜੋ ਕਿ ਮਾਤਾ ਜੀ ਨੂੰ ਸਾਦਾ ਲਿਖਾ ਅਰਪਣ ਕਰਨਗੇ, ਰਵਿੰਦਰ ਪੁਰੀ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਦੇ ਪਵਿੱਤਰ ਹਜ਼ੂਰੀ ਅੱਜ ਬੜੀ ਵਿਸ਼ਾਲ ਗੱਲ ਦਾ ਪੂਜਨੀਕ ਮਾਤਾ ਨਸੀਬ ਕੌਰ ਜੀ ਨੂੰ ਅੰਤਮ ਸ਼ਰਧਾਂਜਲੀ ਭੇਟ ਕਰਨ ਲਈ ਇਕੱਠੇ ਹੋਏ ਸਾਰੇ ਸਰਕਾਰ ਦੇ ਸੱਜਣਾਂ, ਜਿਹੜੇ ਤੋਂ ਪਹਿਲਾਂ ਛੋਟੇ ਵੀਰ ਨੇ ਪੂਜਨੀਕ ਮਾਤਾ ਜੀ ਵਾਲੇ ਔਰ ਇਸ ਪਰਿਵਾਰ ਦੀਆਂ ਸਮਾਜ ਪ੍ਰਤੀ ਇਲਾਕੇ ਪ੍ਰਤੀ ਜੋ ਸ਼ਾਨਦਾਰ ਸੇਵਾਵਾਂ ਤੱਕ ਦਿੱਤੀਆਂ ਨੇ ਉਸ ਦਾ ਬੜਾ ਵਿਸਥਾਰ ਦੇ ਨਾਲ ਉਹਨੇ ਜਾਣਕਾਰੀ ਦਿੱਤੀ ਹੈ। ਇਹ ਸਭ ਅਜਿਹਾ ਉਹਦਾ ਪਰਿਵਾਰਕ ਨਸੀਬ ਹੁੰਦਾ ਜਿਹਨਾਂ ਪਰਿਵਾਰਾਂ ਦੇ ਵਿੱਚ ਪਰਿਵਾਰਾਂ ਦੇ ਮੋਢੀ ਆਪਣੇ ਬੱਚਿਆਂ ਨੂੰ ਆਪਣੇ ਹੋਰ ਰਿਸ਼ਤੇਦਾਰਾਂ ਨੂੰ ਸੁਚੱਜੀ ਅਗਵਾਈ ਦਿੰਦੇ ਨੇ, ਸੁਚੱਜੀ ਸੇਧ ਦਿੰਦੇ ਨੇ, ਉਹ ਪਰਿਵਾਰ ਲਈ ਹਮੇਸ਼ਾ ਤਰੱਕੀਆਂ ਕਰਦੇ ਨੇ ਔਰ ਇਸ ਪਰਿਵਾਰ ਨੇ ਹਰ ਖੇਤਰ ਦੇ ਵਿੱਚ ਇਤਿਹਾਸ ਰਚਿਆ, ਚਾਹੇ ਉਹ ਸਰਦਾਰ ਸੇਵੀ ਕੰਮਾਂ ਪ੍ਰਤੀ ਹੈ, ਚਾਹੇ ਉਹ ਕੋਈ ਵਪਾਰ ਪ੍ਰਤੀ ਹੈ, ਚਾਹੇ ਕੋਈ ਆਪਸੀ ਭਾਈਚਾਰਕ ਸਾਂਝ ਪ੍ਰਤੀ ਹੈ। ਇਸ ਪਰਿਵਾਰ ਨੇ ਹਰ ਖੇਤਰ ਦੇ ਵਿੱਚ ਸ਼ਾਨਦਾਰ ਉਦਾਹਰਣਾਂ ਪੇਸ਼ ਕੀਤੀਆਂ ਨੇ ਔਰ ਮੈਂ ਸਮਝਦਾ ਇਹ ਸਾਰਾ ਇਸ ਪਰਿਵਾਰ ਦੇ ਬਜ਼ੁਰਗਾਂ ਦੀ ਦੇਣ ਹੈ ਔਰ ਉਸ ਦੇ ਵਿੱਚ ਸਭ ਤੋਂ ਵੱਡਾ ਜੇ ਕੋਈ ਪਰਿਵਾਰ ਹਰ ਖੇਤਰ ਦੇ ਵਿੱਚ ਤਰੱਕੀ ਕਰਦਾ ਉਸ ਦੇ ਵਿੱਚ ਜੇ ਉਸ ਪਰਿਵਾਰ ਦੇ ਮੋਢੀ ਦਾ ਆਪਾਂ ਨਾਮ ਲਈਏ ਤਾਂ ਉਸ ਦੇ ਪਿੱਛੇ ਉਹਨਾਂ ਦੀ ਜੀਵਨ ਸੰਗਣੀ ਦਾ ਇਹ ਜਿਹੜਾ ਬੜਾ ਵੱਡਾ ਰੋਲ ਹੁੰਦਾ ਔਰ ਇਹ ਮਾਤਾ ਨਸੀਬ ਕੌਰ ਨੇ ਇਸ ਪਰਿਵਾਰ ਨੂੰ ਸੁਚੱਜੀ ਗਵਾਈ ਦਿੱਤੀ ਹੈ। ਛੋਟੇ ਵੀਰ ਦਾ ਜ਼ਿਕਰ ਕੀਤਾ, ਅਜਿਹੀਆਂ ਉਦਾਹਰਣਾਂ ਨੇ ਸਰਦਾਰ ਅਜੈਬ ਸਿੰਘ ਜੀ ਦੀਆਂ ਔਰ ਬੜੀਆਂ ਰੋਚਕ ਵੀ ਨੇ। ਉਹ ਇਹ ਜ਼ਿਕਰ ਕੀਤਾ ਸ਼ਾਹੂਕਾਰ ਦੇ ਖਿਤਾਬਾਂ ਦਾ, ਮੈਂ ਉੱਥੇ ਉਦੋਂ ਹਾਜ਼ਰ ਸੀ ਜਿਹੜਾ ਬੱਚਤ ਯੋਜਨਾ
ਉਹਦੇ ਚੇਅਰਮੈਨ ਸੀ ਡਿਪਟੀ ਕਮਿਸ਼ਨਰ ਪੀ ਰਾਮ ਜੀ, ਸੰਗਰੂਰ ਦੇ ਵਿੱਚ ਫੰਕਸ਼ਨ ਸੀ, ਪਰ ਮੈਂ ਵੀ ਪਹਿਲੀ ਵਾਰ ਸਰਦਾਰ ਜੈਲ ਸਿੰਘ ਉੱਥੇ ਮਿਲਿਆ ਕਿ ਸੰਨ 1987 ਦੀ ਘਟਨਾ ਜਦੋਂ ਇੱਥੋਂ ਦੇ ਨਾਇਕ ਸੀਗਾ ਸ਼੍ਰੀ ਕੇਸ਼ਵ ਰਾਮ ਜੀ, ਇਹਨਾਂ ਨੂੰ ਲੈ ਕੇ ਗਏ ਉੱਥੇ। ਉਹ ਫੰਕਸ਼ਨ ਸੀਗਾ ਸਾਰੇ ਜ਼ਿਲ੍ਹੇ ਦੇ ਵੱਡੇ ਵਪਾਰਕ ਕਾਰੋਬਾਰੀਆਂ ਦਾ, ਵੱਡੇ ਕਿਸਾਨਾਂ ਦਾ, ਵੱਡੇ ਉਦਯੋਗਪਤੀਆਂ ਦਾ, ਸਾਰਿਆਂ ਦਾ ਸਾਂਝਾ ਪ੍ਰੋਗਰਾਮ ਸੀ। ਔਰ ਜਿਹੜਾ ਯੋਜਨਾ ਬਚਤ ਯੋਜਨਾ ਦੇ ਵਿੱਚ ਸਰਕਾਰ ਦੀ ਇਹ ਪੋਲਿਸੀ ਸੀ ਵੀ ਵੱਧ ਤੋਂ ਵੱਧ ਜਿਹੜਾ ਕੋਈ ਪੈਸੇ ਜਮ੍ਹਾਂ ਕਰਾਊਗਾ ਉਸ ਨੂੰ ਸਨਮਾਨ ਕੀਤਾ ਜਾਊਗਾ। ਔਰ ਜਦੋਂ ਨਾਂ ਬੋਲਿਆ 25 ਲੱਖ ਦੀ ਐਫੜੀ ਸਰਦਾਰ ਅਜੈਤ ਸਿੰਘ ਸ਼ਾਹੂਕਾਰ ਨੇ ਇਹਨਾਂ ਦਿੱਤੀ, ਔਰ ਉੱਥੇ ਡਿਪਟੀ ਕਮਿਸ਼ਨਰ ਸ਼੍ਰੀ ਪੀ ਰਾਮ ਜੀ ਨੇ ਉਹਨਾਂ ਨੂੰ ਸ਼ਾਹੂਕਾਰ ਦਾ ਖਿਤਾਬ ਦਿੱਤਾ। ਔਰ ਉਹ ਜਦੋਂ ਸਟੇਜ 'ਤੇ ਆਏ ਇੱਦਾਂ ਦੀ ਸਾਦਗੀ, ਇੱਦਾਂ ਦੀ ਨਮਰਤਾ ਦੇ ਕੇ ਉਹ ਸਾਰੇ ਲੋਕ ਬੜੇ ਹੈਰਾਨ ਹੋਏ। ਔਰ ਬੜਾ ਵਿਸਾਰ ਦੇ ਨਾਲ ਪਰਿਵਾਰ ਦੇ ਬਾਰੇ ਪੁੱਛ ਲੱਗੇ ਵੀ ਕਿੱਥੋਂ ਦੇ ਰਹਿਣ ਵਾਲੇ ਹੋ, ਕਿਸ ਤਰ੍ਹਾਂ ਦਾ ਕੰਮ ਕਾਰ ਕਰਦੇ ਹੋ। ਇਸ ਤਰ੍ਹਾਂ ਦੇ ਬਹੁਤ ਉਦਾਹਰਣ ਨੇ। ਐਮਗੜ੍ਹ ਦੇ ਵਿੱਚ ਇੱਕ ਵੱਡਾ ਬੈਂਕ ਖੋਲ੍ਹਿਆ, ਮਤਲਬ ਵੀ ਸਭ ਪੁਰਾਣੀ ਗੱਲ ਹੈ। ਔਰ ਬੈਂਕ ਦੇ ਮੈਨੇਜਰ ਨੇ ਸਾਡੇ ਨਾਲ ਵੀ ਤਾਲਮੇਲ ਕੀਤਾ, ਔਰ ਅਸੀਂ ਚੰਗੇ ਕਾਰੋਬਾਰੀਆਂ ਨੂੰ ਬੁਲਾਉਣ ਲਈ ਉੱਥੇ ਸੱਦਾ ਪੱਤਰ ਦਿੱਤਾ ਸੀ। ਔਰ ਉਹਨਾਂ ਦੀ ਲਿਸਟ ਦੇ ਵਿੱਚ ਸਰਦਾਰ ਅਜੈਤ ਸਿੰਘ ਦਾ ਸਭ ਤੋਂ ਉੱਪਰ ਨਾਮ ਸੀ ਕਿ ਕਿਸੇ ਨਾ ਕਿਸੇ ਢੰਗ ਨਾਲ ਸਾਡਾ ਉਹਦਾ ਖਾਤਾ ਖਿਲਾਓ, ਸਾਡੇ ਨਾਲ ਜਾਣ ਪਛਾਣ ਕਰਾਓ। ਔਰ ਜਦੋਂ ਮੈਨੇਜਰ ਨੇ ਉਹ ਸਾਰੇ ਪ੍ਰਬੰਧਕਾਂ ਨੇ ਅਜੈਤ ਸਿੰਘ ਨੂੰ ਮੇਰੇ ਬੜੇ ਹੈਰਾਨ ਹੋਏ ਵੀ ਇੰਨਾ ਸਾਦਾ, ਇੱਦਾਂ ਨਮਰਤਾ ਵਾਲਾ ਇਨਸਾਨ, ਔਰ ਸਭ ਸਮਝਦਾ ਇਸ ਪਰਿਵਾਰ ਨੂੰ ਇਹਨਾਂ ਦੇ ਜੀਵਨ ਸਕਰੀ ਦਾ ਬੜਾ ਵੱਡਾ ਰੋਲ ਆ। ਔਰ ਸਭ ਤੋਂ ਵੱਡੀ ਗੱਲ ਹੈ ਇੱਥੇ ਇਲਾਕੇ ਦੇ ਸੂਬੇ ਦੇ ਵੈਸੇ ਤਾਂ ਬੜੀ ਸਾਰੀ ਪਾਰਟੀਆਂ ਦੇ ਬੜੇ ਆਗੂ ਸਾਹਿਬਾਨ ਬੈਠੇ ਨੇ, ਸਾਰੇ ਰਾਜ ਭਾਗ ਚ ਰਹੇ ਨੇ। ਔਰ ਸਾਰਿਆਂ ਨੇ ਦੇਖਿਆ ਅੱਜ ਦੇ ਯੁੱਗ ਦੇ ਵਿੱਚ ਜਿਹੜੇ ਪਰਿਵਾਰ ਦੇ ਕੋਲ ਲੋੜ ਤੋਂ ਵੱਧ ਘਰ ਦੌਲਤ ਹੁੰਦੀ ਆ, ਉਸ ਦੇ ਬੱਚੇ ਉਹ ਕੋਈ ਨਾ ਕੋਈ ਕਿਤੇ ਨਾ ਕਿਤੇ ਕੋਈ ਕਰੋਤੀ ਕਰ ਬੈਠਦਾ, ਕੋਈ ਸ਼ਬਦ ਸ਼ਬਦ ਦੇ ਵਿੱਚ, ਕੋਈ ਐਸ਼ੋ ਆਰਾਮ ਦੇ ਵਿੱਚ, ਜਾਂ ਕੋਈ ਹੋਰ ਕੋਈ ਨੋਟਬੰਦੀ ਦੇ ਵਿੱਚ। ਪਰ ਇਸ ਪਰਿਵਾਰ ਦੇ ਵਿੱਚ ਕਦੇ ਵੀ ਕਿਸੇ ਇਸ ਤਰ੍ਹਾਂ ਦੀ ਕੋਈ ਘਟਨਾ ਨਹੀਂ ਵਰਤੇ ਹੋਣੀ ਜਿਸ ਦਾ ਪਰਿਵਾਰ ਦੇ ਬੱਚੇ ਨੇ, ਕਿਸੇ ਚੰਗੇ ਵੱਡੇ ਆਹ ਅਫਸਰਾਂ ਦੋਸਤੀਆਂ ਨੇ, ਆਹ ਰਾਸੀ ਆਗੂਆਂ ਰਿਸ਼ਤੇਦਾਰ ਨੇ, ਕਿਸੇ ਨੂੰ ਕੋਈ ਅੱਜ ਤੱਕ ਕਦੇ ਮੌਕਾ ਨਹੀਂ ਮਿਲਿਆ ਹੋਣਾ। ਸੋ ਇਹ ਪਰਿਵਾਰਕ ਰੋਲ ਮਾਡਲ ਆ, ਅਤੇ ਇਸ ਦੀਆਂ ਲੋਕ ਉਦਾਹਰਣਾਂ ਦਿੰਦੇ ਨੇ ਆਪਣੇ ਪਰਿਵਾਰ ਦੇ ਵਿੱਚ ਬੱਚਿਆਂ ਨੂੰ ਕਿ ਇਸ ਤਰ੍ਹਾਂ ਦਾ ਪਰਿਵਾਰ ਵਾ ਸਰਦਾਰ ਅਜੈਤ ਸਿੰਘ ਦੇ ਬੱਚੇ ਦੇਖੋ, ਸਰਦਾਰ ਅਜੈਤ ਸਿੰਘ ਨੂੰ ਦੇਖੋ, ਇੰਨੀ ਧਨ ਦੌਲਤ ਹੋਣ ਦੇ ਬਾਵਜੂਦ ਵੀ ਇੰਨੀ ਨਿਮਰਤਾ ਨਾਲ ਜਿਹੜੀ ਸਾਦਗੀ ਦਾ ਜੀਵਨ ਬਤੀਤ ਕਰ ਰਿਹਾ। ਔਰ ਮੈਂ ਸਮਝਦਾ ਸਾਰਾ ਇਹ ਇਸ ਪਰਿਵਾਰ ਦਾ ਅਤੇ ਮਾਤਾ ਜਸੀਬ ਕੌਰ ਜੀ ਦੇ ਹਾਂ। ਅੱਜ ਬੜੀ ਵੱਡੀ ਗਿਣਤੀ 'ਚ ਅਹਿਮਗੜ੍ਹ ਤੋਂ ਸਾਡੇ ਪਰਿਵਾਰ ਸਾਹਿਬ ਬੈਠੇ ਨੇ, ਸ਼ਿਰਾਜ ਕੰਮ ਦੇ ਹੋਰ ਸਾਰੇ ਕੌਂਸਲਰ ਸਾਹਿਬਾਨ ਬੈਠੇ ਨੇ। ਮੈਂ ਸਾਰੇ ਸੰਸਥਾਵਾਂ ਵੱਲੋਂ ਸ਼ਾਹ ਦੇ ਹੋਰ ਭੇਟ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁਹੰਮਦ ਆਸਰ ਗਾਦੀ ਜੀ, ਮਨਜਿੰਦਰ ਸਿੰਘ ਜੀ ਬਿੱਟਾ, ਪੀ ਏ ਧਵਾਨ ਸਾਹਿਬ, ਤੇ ਜੀ ਕੁਮਾਰਪੁਰ ਜੀ ਸਿਆਸੀ ਸਕੱਤਰ ਧਵਾਨ ਸਾਹਿਬ, ਜਗਰੂਪ ਸਿੰਘ ਜੀ ਜਲਾਲਗੜ੍ਹ, ਬਲਾਕ ਸਮਿਤੀ ਮੈਂਬਰ, ਤਰਵਿੰਦਰ ਸਿੰਘ ਜੀ ਐਸ ਐਚ ਓ ਥਾਣਾ ਸਦਰ ਕਹਿਣਗੜ੍ਹ, ਤਰਵਿੰਦਰ ਸਿੰਘ ਜੀ ਸੌਂਗ, ਜਵਾਲਾ ਸਿੰਘ ਜੀ ਮੈਂਬਰ ਜ਼ਿਲ੍ਹਾ ਪ੍ਰੀਸ਼ਦ, ਗੁਰਮੀਤ ਸਿੰਘ ਜੀ ਨਾਇਕ ਪ੍ਰਧਾਨ ਜਾਟ ਮਹਾਂਸਭਾ, ਹਰਮਨਦੀਪ ਸਿੰਘ ਜੀ ਬਟਲਾ, ਜਗਵੀਰ ਸਿੰਘ ਜੀ ਪ੍ਰਧਾਨ ਯੂਥ ਕਾਂਗਰਸ ਅਮਰਗੜ੍ਹ, ਇਹਨਾਂ ਸੱਜਣਾਂ ਤੋਂ ਵੀ ਅਸੀਂ ਮਾਫ਼ੀ ਚਾਹਾਂਗੇ, ਇਹਨਾਂ ਨੇ ਵੀ ਸਾਡੇ ਕੋਲ ਰਾਜਗੀ ਲਵਾਈਆ। ਹੁਣ ਮੈਂ ਬੇਨਤੀ ਕਰਾਂਗਾ ਜਗਪਾਲ ਸਿੰਘ ਜੀ ਭੂਗਾ, ਜੋ ਕਿ ਮਾਤਾ ਜੀ ਨੂੰ ਆ ਕੇ ਸਾਧਾਂ ਦੇ ਫੁੱਲ ਭੇਟ ਕਰਨਗੇ। ਜਗਪਾਲ ਸਿੰਘ ਜੀ ਭੂਗਾ। ਗੁਰੂ ਰੂਪ ਸਾਹਿਬ ਸੰਗਤ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰੇ ਅੱਜ ਮਾਤਾ ਨਸੀਬ ਕੌਰ ਜੀ ਦੀ ਅੰਤਮ ਅਰਦਾਸ ਭੇਟ ਕਰਨ ਲਈ ਇਕੱਤਰ ਹੋਏ ਹਾਂ। ਜੋ ਆਇਆ ਸੋਚਿਆ ਸੀ ਸਭ ਕੋਈ ਵਾਰੀਆਂ ਮਨ ਲਗਾਏ ਮੰਡਲ ਮੈਂ ਆ ਰਹੇ, ਕੋਈ ਵਿਅਕਤੀ ਮੌਤ ਤੋਂ ਬਚ ਨਹੀਂ ਸਕਦਾ, ਮੌਤ ਸਭ ਨੂੰ ਹੋਣੀ ਆ। ਮਾਤਾ ਜੀ ਨਸੀਬ ਕੌਰ ਬਾਰੇ ਬੜਾ ਕੁਝ ਦੱਸਿਆ ਗਿਆ, ਪਰਿਵਾਰ ਬਾਰੇ ਬੜਾ ਕੁਝ ਦੱਸਿਆ ਗਿਆ, ਸ਼ਹੀਦੀ ਇਸ ਤਰ੍ਹਾਂ ਦੀ ਆ ਜਿਹੜੀ ਭੁੱਲਣਾ ਨਹੀਂ ਹੈਗੀ। ਪਰਿਵਾਰ ਨੂੰ ਉੱਚਾ ਚੁੱਕਣ ਦੇ ਵਿੱਚ ਉਹਨਾਂ ਨੇ ਬੜਾ ਯੋਗਦਾਨ ਪਾਇਆ, ਬੜੀ ਤਰੱਕੀ ਕੀਤੀ ਆ। ਮੇਰਾ ਸਰਦਾਰ ਅਜੈਤ ਸਿੰਘ ਦਾ ਬੜਾ ਪਿਆਰ ਆ, ਅੱਗੇ ਵੀ ਗੱਲਾਂ ਕਰਦੇ ਰਹਿੰਦੇ ਹਾਂ। ਸੋ ਹਮੇਸ਼ਾ ਜਦੋਂ ਉਹਨਾਂ ਨੂੰ ਮਿਲਣਾ ਮੈਨੂੰ ਬੜੀ ਖੁਸ਼ੀ ਹੁੰਦੀ ਹੈ। ਪਰਿਵਾਰ ਦੀ ਤਰੱਕੀ ਉਦੋਂ ਤੱਕ ਪੋਸੀਬਲ ਆ ਜਦ ਤੱਕ ਘਰ ਦੀ ਸੁਆਣੀ ਹੈ ਜਿਹੜੀ ਮਾਂ ਜਿਹੜੀ ਉਹ ਪਰਿਵਾਰ ਦਾ ਸਾਥ ਨਾ ਦੇਵੇ, ਪਤੀ ਦਾ ਸਾਥ ਨਾ ਦੇਵੇ। ਸੋ ਦੋਵਾਂ ਸਰਦਾਰ ਅਜੈਤ ਸਿੰਘ ਮਾਤਾ ਜੀ ਨੇ
ਪਰਿਵਾਰ ਨੂੰ ਉੱਚਾ ਚੱਕਿਆ, ਬੁਲੰਦੀਆਂ ਤੇ ਬਚਾਇਆ, ਪਰਿਵਾਰ ਦੇ ਬੱਚਿਆਂ ਨੂੰ ਚੰਗੇ ਹੋਣ ਦਿੱਤੇ, ਚੰਗੀ ਪਰਸਨੈਲਿਟੀ ਉਹਨਾਂ ਦੀ ਬਣਾਈ, ਚੰਗੇ ਘਰਾਂ 'ਚ ਮਿਲੀਆਂ, ਇਹ ਸਾਰੀਆਂ ਮਾਂ ਦੀ ਦੇਣ ਆ। ਪਰਿਵਾਰ ਇੱਕ ਨੌਜਵਾਨ ਪਰਿਵਾਰ ਆ ਇਸ ਇਲਾਕੇ ਦਾ ਵੀ, ਸਾਰੇ ਪੰਜਾਬ ਦਾ। ਸੋ ਮੈਂ ਜ਼ਿਆਦਾ ਕੁਛ ਕੀ ਕਹਿਣਾ ਪਰਿਵਾਰ ਵਾਲੇ, ਪਰਿਵਾਰ ਆਪ ਵੀ ਕੋਈ ਬੜੀ ਚੀਜ਼ ਆ, ਬਹੁਤ ਕੁਛ ਕਿਹਾ ਗਿਆ, ਮੇਰੇ ਸਾਹਿਬ ਨੇ ਬੜਾ ਸੁਨੇਹ ਵੀ ਦੱਸਿਆ। ਸੋ ਮੈਂ ਆਪਦੇ ਵੱਲੋਂ ਪਰਿਵਾਰ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਪਰਮਾਤਮਾ ਦੀ ਅਰਦਾਸ ਕਰਦਾ ਕਿ ਇਹ ਸੱਚੇ ਪਾਤਸ਼ਾਹ ਉਹਨਾਂ ਦੀ ਗੁਰੂ ਸ਼ਾਂਤੀ ਦੇ, ਪਰਿਵਾਰ ਨੂੰ ਪਰਿਵਾਰ ਤਾਕਤ ਦੇ, ਪਰਿਵਾਰ ਬੜੇ ਹੋ ਕੇ ਤਰੱਕੀ ਕਰੇ। ਮਿਹਨਤ ਕਰਨਾ ਚਾਹੁੰਦਾ ਜਾ ਬਿਨਾਂ ਵਾਹਿਗੁਰੂ ਜੀ ਦਾ ਖਾਲਸਾ ਰੱਖਿਆ। ਜੀ ਲਵਾਈਆ ਗੁਰਪ੍ਰੀਤ ਸਿੰਘ ਜੀ ਸਿਕੰਦਰ, ਐਸ ਐਸ ਪੀ ਗੁਰਮੀਤ ਸਿੰਘ ਜੀ, ਡੀ ਐਸ ਪੀ ਟਮਾਣੋ, ਵਰਿੰਦਰ ਸਿੰਘ ਜੀ ਗਰਗਾੜ, ਐਕਸ ਕਮਿਸ਼ਨਰ ਪਟਿਆਲਾ ਜਵਾਨਾ, ਅਕਵਾਲ ਸਿੰਘ ਜੀ ਸਰਪੰਚ ਜਾਤੀਵਾਲ, ਤਰਵਿੰਦਰ ਸਿੰਘ ਜੀ ਝਲੇਰ ਬਲਾਕ ਪ੍ਰਧਾਨ ਮਲੇਰਕੋਟਲਾ, ਨਰਭੈ ਸਿੰਘ ਜੀ ਨੰਤੂਮਾਜਾ, ਬਿੰਦਰਮ ਸਿੰਘ ਜੀ ਸਰਪੰਚ ਫਤਿਹਗੜ੍ਹ, ਦੁਰਗਾ ਰਾਮ ਬਲਾਕ ਪ੍ਰਧਾਨ ਅਮਰਗੜ੍ਹ, ਜਗਦਾ ਰਾਮ ਜੀ ਧਰਮਸੂਤ, ਚੇਅਰਮੈਨ ਬਾਜਿੰਦਰ ਸਿੰਘ ਪੰਜਾਬ, ਗੁਰਮੇਲ ਸਿੰਘ ਹੱਥਨ ਪ੍ਰਧਾਨ ਅਮਰਗੜ੍ਹ ਜ਼ਿਲ੍ਹੇ ਮਲੇਰਕੋਟਲਾ, ਨਰਿੰਦਰ ਸਿੰਘ ਜੀ ਹਿੰਦੀ ਸਰਪੰਚ ਪਟਿਆਲਾ, ਮੈਂ ਬੇਨਤੀ ਕਰਾਂਗਾ ਹਰਦੀਪ ਸਿੰਘ ਜੀ ਭੈਣੀ ਐਕਸ ਐਮ ਐਲ ਏ, ਜੋ ਕਿ ਆ ਕੇ ਮਾਤਾ ਜੀ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨਗੇ। ਹਰਦੀਪ ਸਿੰਘ ਜੀ ਭੈਣੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੁੱਖ ਦੀ ਘੜੀ ਹੈ, ਆਪਾਂ ਬਹੁਤ ਵੱਡੀ ਗਿਣਤੀ ਵਿੱਚ ਆਪਣੇ ਬਹੁਤ ਹੀ ਸਤਿਕਾਰਯੋਗ, ਬਹੁਤ ਹੀ ਪੂਜਨੀ ਮਾਤਾ ਨਸੀਬ ਕੌਰ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ, ਪਰਿਵਾਰ ਨਾਲ ਹਮਦਰਦੀ ਦਾ ਪ੍ਰਗਟਾਵਾ ਕਰਨ ਲਈ, ਇਹਨਾਂ ਦੇ ਦੁੱਖ ਦੇ ਸ਼ਰੀਕ ਹੋਣ ਲਈ ਹਾਜ਼ਰ ਹੋਏ। ਦਰਅਸਲ ਸਤਿਕਾਰਯੋਗ ਵੀਰੋ ਤੇ ਭੈਣੋ, ਆਪਾਂ ਕਰਮਦਾਰ ਹਾਂ, ਦੇਣਦਾਰ ਹਾਂ, ਦੋਸ਼ ਵਰਤ ਨੂੰ ਬੈਠੀ ਪਰਮਾਤਮਾ ਦੇ, ਜਿਸਨੇ ਸਾਨੂੰ ਸ੍ਰਿਸ਼ਟੀ ਚੋਂ ਸਤਕਾਇਨਾਤ ਦੇ ਵਿੱਚੋਂ ਇਨਸਾਨੀ ਜੀਵਨ ਦਿੱਤਾ। ਦੂਸਰਾ ਨੰਬਰ ਔਰਤ ਦਾ ਹੁੰਦਾ, ਜਿਹੜੀ ਕਿ ਇਨਸਾਨ ਨੂੰ ਜਨਮ ਦਿੰਦੀ ਹੈ, ਜਨਮ ਦੇ ਕੇ ਜੀਵਨ ਦੀ ਜਾਂਚ ਕਰਦੀ, ਚੰਗੀਆਂ ਕਾਵਾਂ ਨੇਕ ਔਰਤਾਂ ਪਰਿਵਾਰ ਦੀ ਤਰੱਕੀ ਵਾਸਤੇ, ਪਰਿਵਾਰ ਦੀ ਬਰਕਤ ਕਰਨ ਵਾਸਤੇ, ਕਈ ਵਾਰੀ ਆਪਣੇ ਬੱਚਿਆਂ ਤੋਂ ਕੁਰਬਾਨ ਹੋ ਜਾਂਦੀਆਂ ਨੇ, ਬੱਚਿਆਂ ਤੋਂ ਵਿਛਾਵੜ ਹੋ ਜਾਂਦੀ। ਸੰਸਾਰ ਦੇ ਵਿੱਚ ਠੰਡੀ ਮਿੱਠੀ ਨਿੱਘੀ ਅਤੇ ਪ੍ਰਿਤਮ ਸ਼ਾਨ ਨਹੀਂ ਮਿਲ ਸਕਦੀ ਹੈ, ਕੇਵਲ ਅਤੇ ਕੇਵਲ ਔਰਤ ਦੀ ਸਰਪ੍ਰਸਤੀ ਵਿੱਚੋਂ, ਮਾਂ ਦੀ ਗੋਦ ਵਿੱਚੋਂ ਮਿਲ ਸਕਦੀ ਹੈ। ਮਾਂ ਵੱਡਾ ਪਾਠ ਅਤੇ ਪਵਿੱਤਰ ਰਿਸ਼ਤਾ ਕਿਤੋਂ ਲੱਭਿਆ ਨਹੀਂ ਜਾ ਸਕਦਾ, ਖੁੰਝਿਆ ਨਹੀਂ ਜਾ ਸਕਦਾ। ਬਹੁਤ ਸਾਰੀਆਂ ਰਿਸ਼ਤੇਦਾਰੀਆਂ ਜਾਣੀਆਂ ਲੋਕਾਂ ਕੁੰਬੀਆਂ ਰਹੀਆਂ ਨੇ, ਸਿਰਫ ਇੱਕ ਮਾਂ ਦਾ ਐਸਾ ਰਿਸ਼ਤਾ ਜਿਹੜੀ ਕਿ ਬਗੈਰ ਕਿਸੇ ਲੋਕ ਨਾਲ ਤੋਂ ਬੱਚਿਆਂ ਦੀ ਪਰਵਰਿਸ਼ ਕਰਦੀ ਹੈ। ਪਾਣੀ ਪੂਰਾ ਮਾਤਾ ਧੰਨਵਾਦ, ਧਰਤੀ ਦਾ ਬਰਾਬਰ ਕਰਦਾ ਲੋਕਾਂ ਨੂੰ ਮਾਂ ਨੇ, ਜਗਦੇਵ ਸਿੰਘ ਜੀ ਸੰਨਾ ਸਰਪੰਚ, ਹਾਜੀ ਖਾਨ ਬੋਲਿੰਗ ਕੰਪਨੀ, ਇੰਦਰਜੀਤ ਸਿੰਘ ਜੀ ਨਾਲਵਾਜਾ ਸਰਪੰਚ, ਭਗਵਾਨ ਸਿੰਘ ਜੀ ਭੁਗਤ, ਨਿਰਮਲ ਸਿੰਘ ਜੀ ਸਾਬਕਾ ਚੇਅਰਮੈਨ ਮਾਰਕੀਟ ਕਮੇਟੀ, ਮੈਂ ਬੇਨਤੀ ਕਰਾਂਗਾ ਮੈਡਮ ਭੁਪਿੰਦਰ ਕੌਰ ਜੀ ਸਟੇਟ ਕਮੇਟੀ, ਸਿਰਫ 2 ਮਿੰਟ ਵਾਸਤੇ ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਕਰਨਗੇ ਮੈਡਮ ਭੁਪਿੰਦਰ ਕੌਰ ਜੀ। ਸਾਰੇ ਬੀ ਜੀ ਨਸੀਬ ਕੌਰ ਜੀ ਅੰਤਮ ਅਰਦਾਸ ਵਿੱਚ ਇਕੱਠੇ ਹੋਏ, ਜੇ ਸੋਚੀਏ ਦੁਨੀਆ ਦੇ ਸਭ ਤੋਂ ਪਵਿੱਤਰ ਰਿਸ਼ਤੇ ਦਾ ਨਾਮ ਹੈ ਮਾਂ। ਗੁਰੂਆਂ ਪੀਰਾਂ ਨੂੰ ਜਨਮ ਦੇ ਕੇ ਮਾਂ ਨੇ ਸਮਾਜ ਸਿਰਜਿਆ। ਜਦੋਂ ਕਿੱਥੇ ਪਰਖ ਦੀ ਗੱਲ ਹੁੰਦੀ ਹੈ ਤਾਂ ਮਰਦ ਨੂੰ ਇਹ ਹੀ ਕਹਿ ਕੇ ਮੰਗਾਇਆ ਜਾਂਦਾ, ਦੇਖੀ ਪੀਤੇ ਦੁੱਧ ਦੀ ਲਾਜ ਰੱਖੀ। ਅੱਛਾ, ਸਾਡੀ ਮਾਂ ਨੇ ਪੀਤੇ ਦੁੱਧ ਦੀ ਲਾਜ ਰੱਖੀ ਗਈ। ਬਹੁਤ ਕਰਮਾਂ ਵਾਲੀ ਮਾਂ ਸੀ, ਕਹਿੰਦੇ ਜੋ ਕੰਮ ਚੰਗੇ ਕਰਦੇ ਨੇ ਇਨਸਾਨ ਵਿੱਚ ਤਾਂ ਉਹਨਾਂ ਦੀ ਸ਼ਲਾਘਾ ਰੱਬ ਜ਼ਰੂਰ ਕਰਦਾ। ਪਰਿਵਾਰ ਵਿੱਚ ਬੈਠੀ ਬੇਟੀ ਨਹੀਂ ਸੀ, ਇਸ ਨਗਰ ਨੂੰ ਤਾਂ ਉਸ ਮਾਂ 'ਤੇ ਮਾਣ ਸੀ, ਝਨੇਰ ਪਿੰਡ ਨੂੰ ਵੀ ਬਹੁਤ ਵੱਡਾ ਮਾਣ ਸੀ ਕਿ ਉਹ ਜੀ ਇੱਕ ਬਹੁਤ ਵਧੀਆ ਸ਼ਖਸੀਅਤ ਦੀ ਮਾਲਕ, ਹੱਕ ਸੱਚ ਦੇ ਖੜਨ ਵਾਲੀ, ਨਿਮਰਤਾ ਦੀ ਪੁੰਜ, ਸਹਿਣਸ਼ੀਲਤਾ ਦੀ ਪੁਜਾਰਨ, ਗਰੀਬਾਂ ਦਾ ਮਸੀਹਾ, ਜਿੰਨੇ ਵੀ ਗੁਰਾਂ ਦਾ ਨਾਂ ਲੈ ਲਈਏ ਹਰ ਗੁਣ ਇਸ ਮਾਂ 'ਚ ਸੀ। ਪਤਾ ਨਹੀਂ ਸਾਡੇ ਵਰਗੀਆਂ ਨਹੀਂ ਮਾੜੀਆਂ ਸ਼ਖਸੀਅਤਾਂ ਨੇ ਉਹਨਾਂ ਕੋਲੋਂ ਕੀ ਸਿੱਖਿਆ।
ਹਮੇਸ਼ਾ ਇੱਕੋ ਗੱਲ ਕਹਿੰਦੇ ਹੁੰਦੇ ਸੀ, ਪੁੱਤ ਜੇ ਧੀਆਂ ਤਿੰਨ ਗੱਲਾਂ ਨਾਲ ਬੰਨ ਕੇ ਸਹੁਰੀ ਗਲੀਆਂ ਜਾਣ ਤਾਂ ਸਹੁਰੇ ਪਰਿਵਾਰ ਕਦੇ ਨਹੀਂ ਖੜਦੇ ਨੂੰ। ਨਿਮਰਤਾ, ਸਹਿਣਸ਼ੀਲਤਾ, ਇੱਥੋਂ ਦੇ ਬੋਲਾਂ ਦੀ ਮਿਠਾਸ ਹੋ ਹਰ ਪਰਿਵਾਰ ਦੀ ਤਰੱਕੀ ਵਿੱਚ ਔਰਤ ਦਾ ਹੱਥ ਹੁੰਦਾ ਹੈ। ਇਸ ਪਰਿਵਾਰ ਨੂੰ ਅਸੀਂ ਸ਼ੁਰੂ ਤੋਂ ਜਾਣਦੇ ਹਾਂ ਕਿ ਇਸ ਮਾਂ ਨੇ ਬਹੁਤ ਮਿਹਨਤ ਕੀਤੀ, ਧੀਆਂ ਤੋਂ ਵੱਧ ਆਪਣੀਆਂ ਨੂੰਹਾਂ ਨੂੰ ਪਿਆਰ ਦਿੱਤਾ। ਲੱਗਦਾ ਹੀ ਨਹੀਂ ਸੀ ਕਿ ਇਸ ਘਰ ਵਿੱਚ ਨੂੰਹਾਂ ਵੀ ਇੰਨੇ ਪਿਆਰ, ਇੱਕ ਸੁਪਰੀਮ ਕੋਰਟ ਸੁਪਰੀਮ ਵਰਗੀ ਪਾਵਰ ਉਸ ਮਾਂ ਦੇ ਹੱਥਾਂ ਵਿੱਚ ਸੀ। ਉਹਨੇ ਜ਼ਿੰਦਗੀ ਨੂੰ ਜੀਵਿਆ ਹੀ, ਉਹਨੇ ਮਾਣਿਆ, ਉਹ ਹਰ ਰੰਗ ਵਿੱਚ ਰੰਗੀ ਜਾਣ ਵਾਲੀ ਮਾਂ ਸੀ। ਬੱਚਿਆਂ ਨਾਲ ਬੱਚੇ, ਬੁੱਢਿਆਂ ਨਾਲ ਬੁੱਢੇ ਔਰ ਨੌਜਵਾਨਾਂ ਨਾਲ ਜਵਾਨ। ਪਤਾ ਨਹੀਂ ਉਸ ਸ਼ਖਸੀਅਤ ਨੂੰ ਪਰਮਾਤਮਾ ਨੇ ਇੰਨਾ ਬਲ ਬਖਸ਼ਿਆ ਸੀ ਕਿ ਉਹਨਾਂ ਦੇ ਮੱਥੇ 'ਤੇ ਕਦੇ ਵੀ ਉਦਾਸੀ ਦੀ ਲਕੀਰ ਨਹੀਂ ਦੇਖੀ ਸੀ, ਹਮੇਸ਼ਾ ਚੜ੍ਹਦੀਆਂ ਕਲਾਂ ਵਿੱਚ ਰਹਿੰਦੇ ਸੀ। ਉਮਰ ਤਾਂ ਹਜੇ ਉਹਨਾਂ ਦੀ ਹੈ ਨਹੀਂ ਸੀ ਪਰ ਪਰਮਾਤਮਾ ਅੱਗੇ ਕਿਸੇ ਦਾ ਜ਼ੋਰ ਨਹੀਂ ਸੀ। ਮਾਂ ਇੱਕ ਬੱਚਿਆਂ ਨੂੰ ਆਪਣੇ ਖੰਭਾਂ ਹੇਠ ਰੱਖ ਕੇ ਚੂਚਿਆਂ ਵਾਂਗ, ਮੁਰਗੀ ਦੇ ਵਾਂਗ ਪਾਲਦੀ ਆ ਕਿਤੇ ਮੇਰੇ ਬੱਚਿਆਂ ਨੂੰ ਜਵਾਨੀ ਦੀ ਬੁਰੀ ਹਵਾ ਨਾ ਲੱਗ ਜਾਵੇ। ਹਮੇਸ਼ਾ ਹੀ ਉਹ ਬੱਚਿਆਂ ਦਾ ਸੁੱਖ ਭਾਲਦੀ ਆ। ਜਦੋਂ ਹੱਥ ਜੋੜ ਕੇ ਇੱਕ ਮਾਂ ਆਪਣੀ ਝੋਲੀ ਅੱਡ ਕੇ ਪਰਮਾਤਮਾ ਅੱਗੇ ਬੱਚਿਆਂ ਦੀ ਖੈਰ ਮੰਗਦੀ ਹੈ ਤਾਂ ਪਰਮਾਤਮਾ ਨੇ ਉਹਦੀ ਝੋਲੀ ਵਿੱਚ ਝੁੱਟ ਜਾਂਦਾ। ਮਾਂ ਦਾ ਕਰਜ਼ ਅਸੀਂ ਜ਼ਿੰਦਗੀ ਭਰ ਬੋਲ ਨਹੀਂ ਸਕਦੇ। ਇੱਕ ਵਾਰ ਵੀਰਬਲ ਨੇ ਮਾਂ ਦਾ ਕਰਜ਼ ਬੋਲਣ ਲਈ ਮਾਂ ਦੇ ਪੈਰਾਂ ਦੇ ਵਿੱਚ ਇੱਕ ਥਾਲ ਦੋਹਾਂ ਦਾ ਪੇਸ਼ ਕੀਤਾ। ਮਾਂ ਤੂੰ ਮੈਨੂੰ ਕਹਿੰਦੀ ਆ ਮੈਂ ਤੈਨੂੰ ਸਾਂਭਦਾ ਨਹੀਂ, ਤੈਨੂੰ ਪਾਣੀ ਨਹੀਂ ਦਿੰਦਾ, ਆ ਲੈ ਮੈਂ ਤੇਰਾ ਕਰਜ਼ ਚੁਕਾ ਦਿੱਤਾ। ਮਾਂ ਬੋਲਦੀ ਆ ਪੁੱਤ ਮੋਹਰਾਂ ਨਾਲ ਨਹੀਂ ਕਰਜ਼ ਚੁਕਾਇਆ ਜਾਣਾ, ਤੂੰ ਇੱਕ ਰਾਤ ਮੇਰੀ ਸੇਵਾ ਕਰਕੇ ਦੇਖ, ਮੈਂ ਰਾਤ ਨੂੰ ਹੀ ਕਰਜ਼ ਚੁਕਾਇਆ ਜਾ। ਵੀਰਬਲ ਕਹਿੰਦਾ ਇੱਕ ਗੱਲ ਆ, ਇੱਕ ਰਾਤ ਮੈਂ ਮਾਂ ਤੇਰੀ ਸੇਵਾ ਕਰ ਦੂੰ। ਜਦੋਂ ਮਾਂ ਪੈ ਗਈ ਤਾਂ ਮਾਂ ਨੇ ਪਾਣੀ ਮੰਗਿਆ ਤਾਂ ਵੀ ਸੰਗੀਤ ਮਾਨ ਐਮਪੀ ਵਿਸ਼ਕਰਮਾ ਫਾਊਂਡੇਸ਼ਨ ਗੜਬਾ, ਡਾਕਟਰ ਸੁਨੀਤ ਹਿੰਜੀ, ਤਹਿਸੀਲਦਾਰ ਨਰਿੰਦਰ ਪਾਲ ਸਿੰਘ, ਪ੍ਰਦੀਪ ਸਿੰਘ ਜੀ ਮੰਗਵਾਲ, ਉਹਨਾਂ ਬੇਨਤੀ ਕਰੂੰਗਾ ਸਰਦਾਰ ਮਨਪ੍ਰੀਤ ਸਿੰਘ ਜੀ ਐਕਸ MLA ਹਲਕਾ ਦਾਖਾ, ਜੋਕਰ ਪਰਿਵਾਰ ਦੇ ਕਰੀਬੀ ਰਿਸ਼ਤੇਦਾਰ ਵੀ ਨੇ, ਉਹ ਹਾਜ਼ਰੀ ਲਾਉਣਗੇ। ਮਨਪ੍ਰੀਤ ਸਿੰਘ ਜੀ ਮਾਤਾ ਰਣਜੀਤ ਕੌਰ ਜੀ ਦੀ ਅੰਤਮ ਅਰਦਾਸ ਵਿੱਚ ਜੁੜੀ ਗੁਰੂ ਸਾਹਿਬ ਜੀ ਫਤਿਹ ਪ੍ਰਣਾਮ ਕਰਨੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਇਨਸਾਨ ਇਸ ਸੰਸਾਰ ਦੇ ਵਿੱਚ ਆਇਆ ਉਸਨੇ ਇੱਕ ਨਾ ਇੱਕ ਜਾਣਾ ਹੈ, ਜਦੋਂ ਕੋਈ ਇਨਸਾਨ ਇਸ ਸੰਸਾਰ ਦੇ ਵਿੱਚੋਂ ਚਲਿਆ ਜਾਂਦਾ ਉਸ ਜਾਣ ਤੋਂ ਬਾਅਦ ਅਸੀਂ ਉਸ ਇਨਸਾਨ ਦੇ ਜੀਵਨ ਦਾ ਲੇਖਾ ਜੋਖਾ ਕਰਦੇ ਹਾਂ, ਉਸ ਇਨਸਾਨ ਦੇ ਜੀਵਨ ਦੀ ਪੜਚੋਲ ਕਰਦੇ ਹਾਂ। ਚੰਗੇ ਇਨਸਾਨਾਂ ਦੇ ਜੀਵਨ ਤੋਂ ਸਾਨੂੰ ਕੋਈ ਨਾ ਕੋਈ ਸੇਧ, ਕੋਈ ਨਾ ਕੋਈ ਸਿੱਖਿਆ ਜ਼ਰੂਰ ਲੈਣੀ ਚਾਹੀਦੀ ਹੈ। ਮਾਂ ਦਾ ਸਾਡੇ ਸਮਾਜ ਦੇ ਵਿੱਚ ਬੜਾ ਹੀ ਸਾਬਤ ਸਥਾਨ ਹੈ। ਮਾਂ ਦੀ ਮਮਤਾ, ਮਾਂ ਦੀ ਪ੍ਰੇਰਣਾ, ਮਾਂ ਦੇ ਸੰਸਕਾਰ ਹੀ ਇਨਸਾਨ ਨੂੰ ਸਮਾਜ ਵਿੱਚ ਅੱਗੇ ਵਧਣ ਸ਼ਕਤੀ ਦਿੰਦੇ ਹਨ। ਅਤੇ ਸਾਡੇ ਸਤਿਕਾਰਯੋਗ ਮਾਤਾ ਰਣਜੀਤ ਕੌਰ ਜੀ ਨੇ ਚੰਗੀ ਸੇਧ, ਚੰਗੇ ਸੰਸਕਾਰ ਦੇ ਕੇ ਜਿੱਥੇ ਆਪਣੀ ਔਲਾਦ ਨੂੰ ਸਹੀ ਸੇਧ ਦਿੱਤੀ, ਪਰਿਵਾਰ ਸਮਾਜਿਕ ਜ਼ਿੰਮੇਵਾਰੀ ਨਿਭਾਇਆ, ਉੱਥੇ ਇਸ ਪਰਿਵਾਰ ਵਿੱਚ ਲੱਗੀ ਮੇਰੀ ਮਾਤਾ ਜੀ ਦਾ ਬਹੁਤ ਹੀ ਵੱਡਾ ਯੋਗਦਾਨ ਸੀ, ਕਿਉਂਕਿ ਮੇਰੀ ਇਸ ਪਰਿਵਾਰ ਦੇ ਨਾਲ ਬੜੀ ਜ਼ਿੰਦਗੀ ਰਿਸ਼ਤੇਦਾਰੀ ਆ। ਬਚਪਨ ਤੋਂ ਮੈਂ ਦੇਖਦਾ ਰਿਹਾ, ਮਿਸਾਲ ਸੀ ਇਹ ਪਰਿਵਾਰ ਇੱਕ ਵੱਡਾ ਇਕੱਠ 35 ਮੈਂਬਰ ਇੱਕ ਛੱਤ 'ਤੇ ਰਹਿੰਦੇ ਸੀ ਇਸ ਪਰਿਵਾਰ ਦੇ। ਸੋ ਲੰਬਾ ਸਮਾਂ ਇਕੱਠਾ ਰਿਹਾ ਪਰਿਵਾਰ, ਉਸ ਇਕੱਠ ਰੱਖਣ ਦੇ ਵਿੱਚ ਇਹ ਘਰ ਦੇ ਬਜ਼ੁਰਗਾਂ ਦਾ, ਘਰ ਦੇ ਬੰਦਿਆਂ ਦਾ ਯੋਗਦਾਨ ਸੀ, ਉਹਦੇ ਵਿੱਚ ਔਰਤਾਂ ਦਾ ਬਹੁਤ ਵੱਡਾ ਯੋਗਦਾਨ ਸੀ, ਕਿਉਂਕਿ ਕੋਈ ਵੀ ਘਰ ਦਾ ਇਕੱਠਾ ਜਿਹੜਾ ਤਾਂ ਹੀ ਇਕੱਠਾ ਰਹਿ ਸਕਦਾ ਜੇ ਉਹਦੇ ਵਿੱਚ ਔਰਤਾਂ ਦਾ ਚੰਗਾ ਯੋਗਦਾਨ ਹੋਵੇ। ਸੋ ਇਸ ਪਰਿਵਾਰ ਦੀ ਤਰੱਕੀ ਦੇ ਵਿੱਚ ਚਾਹੇ ਆਰਥਿਕ ਤੌਰ 'ਤੇ, ਸਮਾਜਿਕ ਤੌਰ 'ਤੇ, ਰਾਜਨੀਤਿਕ ਤੌਰ 'ਤੇ ਹਰ ਖੇਤਰ ਦੇ ਪਰਿਵਾਰ ਨੇ ਤਰੱਕੀ ਕੀਤੀ, ਤਾਂ ਉਹ ਤਰੱਕੀ ਦੇ ਵਿੱਚ ਸਾਡੇ ਸਤਿਕਾਰਯੋਗ ਮਾਤਾ ਨਸੀਬ ਕੌਰ ਜੀ ਦਾ ਬਹੁਤ ਵੱਡਾ ਯੋਗਦਾਨ ਸੀ। ਮਾਤਾ ਜੀ ਦੇ ਜਾਣ ਦੇ ਨਾਲ ਜੋ ਪਰਿਵਾਰ ਨੂੰ ਸਮਾਜ ਨੂੰ ਘਟਾ ਪਿਆ ਉਸ ਦੀ ਬੰਦਾ ਨਹੀਂ ਹੋ ਸਕਦਾ। ਮੈਂ ਸਭ ਦੀ ਕੜੀ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਾਹ ਜੈ ਸਿੰਘ ਜੀ ਅਤੇ ਮਾਤਾ ਜੀ ਦੇ ਸਪੁੱਤਰ ਸ਼ਾਹ ਹਰਦੀਪ ਸਿੰਘ ਜੀ, ਸ਼ਾਹ ਬਲਵਿੰਦਰ ਸਿੰਘ ਸੋਮਾ ਜੀ ਅਤੇ ਸਮੁੱਚੇ ਪਰਿਵਾਰ ਦੇ ਨਾਲ ਹਮਦਰਦੀ ਦਾ ਪ੍ਰਗਟਾਵਾ ਕਰਦਾ ਹੋਇਆ ਉਸ ਵਿੱਚ ਦੇਵੀ ਦੇ ਚਰਨਾਂ ਦੀ ਸ਼ਰਧਾ ਦੇ ਪ੍ਰਗਟ ਕਰਦਾ ਹਾਂ। ਅਰਦਾਸ ਕੀਤੀ ਪਰ ਰਲ ਕੇ ਸਾਰਿਆਂ ਦੇ ਵਾਹਿਗੁਰੂ ਪਰਮਾਤਮਾ
उस विछड़े रूह अपने चरणों से बस बख्शे, पिछले परिवार को रिश्तेदार सारू सारे भाणा मन का बस बख्शे। इन्हें बीतिया कर लगे मन जाना वाहेगुरू जी का खालसा वाहेगुरू जी का फतह। स्पोर्ट्स क्लब कमणवाल भगत रविदास कमेटी बॉर्डर तरह जी एच जी खालसा सीनियर सैकेंडरी स्कूल महत्तरगढ़ लुधियाना सरकारी हाई स्कूल गौड़ हाई तरह चौड़ा म्यार वेलफेयर सोसायटी वालों भी शुभ मताया, सोशल वेलफेयर ऑर्गनाइजेशन वालों भी अहमगढ़ वालों शुभ मताया। इन्हों सारे का शुभ मत भेजन से धन्यवाद करते हैं। हम बेनती करा रवनीत सिंह जी बिट्टू एम पी लुधियाना जो कि परिवार वालों धन्यवाद भी करे माता जी ने श्रद्धा के खुलापा करे। रवनीत सिंह जी बिट्टू मैंबर पार्लीमेंट लुधियाना। वाहगुरू जी का खालसा श्री वाहगुरू जी की फतेह। आप सारे अब साढ़े गुरु की माता महाराज श्री गुरु जी के अंतिम अरदास जुड़े हैं तो आप बुलाया ने चेयरमैन प्रिंसिपल मैडम ने माता जी बारे माता जी के परिवार बारे उन्होंने जीवन बारे विचार रखे ने। जो मैं अपनी गल करा तो माता जी के दो बेटे तीन बेटिया एक बेटी खास तौर पर साढ़े मम्मी जी बाहर बैठे ने तो सादा बड़ा पुराना इस परिवार का रिश्ता है तो हमेशा इस परिवार बारे गल करने का मौका मिले। इस इलाके बहुत एक नामदार परिवार बड़िया रिश्तेदारिया जिमें खास तौर पर यारी साहब एक अगर लेके गए हैं सियासत के भी इन्होंने बड़ी वही सेवा से बड़ा वाला रोल है तो मैं समझदा जिथे उन्होंने सेवा की उन्होंने दिखाए हुए वास्ते जिस तरह का उंगली दिखा के अपने बच्चों को तोड़ के गए उस तरीके उन्होंने उंगली सेवा कर गई क्योंकि ये गल जोड़ा झूठ मारना सौ बड़े तो बड़े पीर प्यो करके इस दुनिया नहीं रहे पर मरते सारे नौ उन्होंने रह जाता जिहड़े अपने जीवन के कुछ छड़ के गए कुछ बीज के गए तो साढ़े गुरु जी माता जी उन्होंने जिहड़े पिछे बीज के गए ने मैं समझता उन्हों का बीजे वाले की पीढ़िया जो भी बढ़िया ने ऐसी फसल वो सेवा भावना से बीज के गए थे भैनी साहब कह रहे थे अज के जीवन सीखने की लोड़ है ये जनरेशन तो पीढ़ी तो सीखने की सब कुछ सीखने की लोड़ है। ये बजुर्गों के जीवन में आप सीख्या करिए मैं समझा अपनी इस पीढ़ी अपनी जनरेशन का भी जो घर घर के जे अस बजुर्गों को सिक्ख्या करिए तकलीफा दूर करते अंत जिते बैठने वालों अपने परिवार अपनी पार्टी वालों माता रसीब कौर जी श्रद्धा के फुल भेट करना नाल दी नाल परिवार वालों सारे कले कले कदम चले हुए थोड़े परिवार वालों सारे का बहुत ही धन्यवाद कि खास तौर पर एक बार सारे ने अपना बेटी की अरदास की है कि परिवार में पिछले भाणा मन का जितने परमात्मा मन बख्शे उतने परमात्मा इस परिवार को अपनी कृपा बख्शे। ये परिवार इसे तरीके अपनी मह कर रहे उस इलाके के समाज के विकेता रहे इन्हें शक्कर वाहगुरू जी का खालसा श्री वाहगुरू जी का रोहित साहब ने 21,000 रुपए
रविदास भगत लिए 21,000 रुपए, शिव मंदिर 5,100 रुपए, मस्जिद 5,100 रुपए, बाबे शहीद 2,100 रुपए, रंग देवता गुफा रेवता वेलफेयर सोसायटी 2,100 रुपए, शमशान घाट लिए 5,100 रुपए। ਢਾਬ ਵਾਲੀਆਂ ਚੌਂਕੜੀਆਂ ਅਤੇ ਰਵਿਦਾਸ ਭਗਤ ਦੀਆਂ ਜੋ ਚੌਂਕੜੀਆਂ ਹਨ ਮਾਤਾ ਜੀ ਦੀ ਯਾਦ ਵਿੱਚ ਉੱਤੇ ਚਾਰੇ ਪਾਸੇ ਗ੍ਰਹਿਣ ਦੀ ਸੇਵਾ ਉਹ ਜੋ ਪਰਿਵਾਰ ਵੱਲੋਂ ਕੀਤੀ ਜਾਵੇਗੀ। ਹੁਣ ਮੈਂ ਬੇਨਤੀ ਕਰੂੰਗਾ ਮਾਤਾ ਜੀ ਦੀ ਪੋਤੀ ਭੈਣ ਪਰਮਵੀਰ ਕੌਰ ਜੋ ਕਿ ਮਾਤਾ ਜੀ ਦੇ ਸ਼ਾਦਾ ਦੇ ਗੁਰੂ ਭੇਟ ਕਰਨਗੇ ਪਰਮਵੀਰ ਕੌਰ।